2013 च इंडियन फॉरन सर्विसिज़ तो एडिशनल सैक्रटरी के पद तो रिटायर होने तो बाद हरदीप सिंह किंगरा ने बहुत सारिया अहम जिम्मेवारियां निभाइया और उस दे बाद एक प्राइवेट जॉब बड़ी एक प्लम पोस्ट सी वह छड़ के आम आदमी पार्टी ज्वाइन की क्योंकि उन्होंने विच पंजाब लई कुछ करन दा जज्बा सी लेकिन पार्टी ने जिस तरह के हालात बने उन्होंने पार्टी चो रिजाइन किया और अज पंजाब आम आदमी पार्टी के बारे उन्होंने गलबात करांगे उन्होंने अपनी पार्टी अपना पंजाब पार्टी बारे गल करांगे और पंजाब अगले पांच साल च किस दिशा वल जा रहा उस बारे गल करांगे। हरदीप जी बहुत बहुत स्वागत है तुहाडा न्यूज़ नंबर। हरदीप जी मैं तुसी यू आर वन ऑफ द पायनियर जदों आम आदमी पार्टी बनी है तुसी वध चढ़ के हिस्सा लिया फाइनेंस कमेटी के हैड भी रहे हो और उम्मीद तो मुताबक पिछले जिहड़ी एक साल सीगे चोणां तों पहलां पार्टी पूरी तरह बिखर गई की वजह की मानते हो? देखो जगदीप जी आम आदमी पार्टी एक मूवमेंट सी उहदे विच सही सोचने वाले बंदे क्योंकि जिहड़े सही सोचते सी बंदे वह भारत की सियासत तो बहुत तंग आए हुए सी भारत की सियासत करन दे तरीके जिहड़े सी अड अड पार्टियां दे उन्हां तो बड़े तंग आए हुए सी सारे लोगों ने सोचा जिहड़े बंदे चंगी सोच रखते सी भी जिहड़ी आम आदमी पार्टी है ये एक इमानदारां ते चंगे सोच वाले बंदियां दा समूह हैगा इस करके तुसीं वेख्या होना है कि गांधी जी के ग्रेट ग्रैंडसन होर जिहड़े चंगे चंगे बंदे सी जोगिंदर यादव शांति भूषण जी के बेटे प्रशांत भूषण जी होर बहुत सारे लोगों ने इहदे नाल जिहड़ा जुड़े तो जुड़ के इहनूं अगे लिजाण की कोशिश की। इस तरह पंजाब दे विच जदों मैं रिटायर होया तो मैं सोचा मैं इत्थे आया तो देखा कि ड्रग्स का बहुत बुरा हाल है किसानों का बहुत बुरा हाल है नौजवानों की अनइंप्लॉयमेंट का बहुत बुरा हाल है होरना इंडस्ट्री का जिहड़ा एक्सोडस हो रखा इत्थों तो पंजाब जिहड़ा ऑन दी वर्ज ऑफ इकनोमिक एंड सोशल कलैप्स है तो असी सोचा भी पंजाब वास्ते भी असी एक चंगा बदल हैगा आम आदमी पार्टी इस करके बहुत सारे जिहड़े लोग चंगी सोच रखते सी डॉक्टर धर्मवीर गांधी खालसा जी डॉक्टर दलजीत सिंह भाई बलदीप सिंह सारे सुच्चा सिंह छोटेपुर सारे बंदे इकट्ठे हो के इस पार्टी के नाल जुड़ गए तो इस पार्टी ने जिहड़ा असी बिल्ड करन दी कोशिश की। लेकिन चोणां तो एक साल पहला जदों पार्टी असी ज्वाइन की पार्टी ने असी पंजाब टेक ओवर किया उदों तलवंडी साबो भी तो पटियाले भी दोनों थावां दे उत्ते जमानत जब्त हुई सी पार्टी की बहुत कोई वोटां दा रिस्पोंस चंगा नहीं सीगा लोगों का असी घर घर जाके हर कंस्टीचुएंसी पांच पांच छे छे गेड़े मार के घर घर जाके टैलीविजन पर बैठ के लोगों नूं कन्विंस कराया कि एक बदलती हुई राजनीति का युग आने वाला है तो आपां नूं सारे मिलकर राजनीतिक बदलाव जिहड़ा पंजाब दे विच लिआउणा चाहिए। माघी 2016 तक लोग बिल्कुल तैयार हो गए सी इस बदलाव नूं लिआउण वास्ते असी जिहड़ा लोग कहिंदे ने ना कि कई बार आम आदमी पार्टी वाले कि लोग अपने आप जिहड़े आ उत्थे आए उन्हां रैलियां दे विच ये अपने आप नहीं आए लोगों नूं तैयार किया गया पिंडां दे विच बैठ के 29,94,000 रुपया मैं लोगों तो इकट्ठा करके पार्टी नूं दिता उन्हां दिनां दे विच माघी दी कानफ्रेंस वास्ते वो पैसा जिहड़ा वो 65 बसां फरीदकोट दीआं जिहड़ियां वह पैसे दे नाल लैंदियां गईआं ते लोगों ने 100-100 रुपया किसी ने दिता किसी ने 500 रुपया दिता तो माघी दे इकट्ठ ते असीं इहदा पीक लिआंदा जदों इहदा पीक दिल्ली दे अहलकारां ने वेख्या संजय सिंह ते दुर्गेश्वरा ने वो उन्होंने सोचा पता नहीं भी हुण तां इत्थे कोई नेरी आ चुकी है तो हुण जिहनूं मर्जी असीं माल ट्रीट करना शुरू कर दईए। मैं देखदा रहा मैं कोई पोलीटिकल बैकग्राउंड का बंदा नहीं सी लेकिन मैनू ब्यूरोक्रेसी दे विच काफ़ी पोलीटिकल सूझबूझ ते पोलीटिशियन दे नाल 40 ਮੁਲਕਾਂ ਦੇ ਵਿੱਚ ਕੰਮ ਕਰ ਚੁੱਕੇ ਹੋ ਮੈਨੂੰ ਬਹੁਤ ਜ਼ਿਆਦਾ ਜਿਹੜੇ ਪੋਲੀਟੀਕਲ ਲੋਕ ਸੀ ਉਹਨਾਂ ਦੇ ਨਾਲ ਮਿਲ ਕੇ ਕੰਮ ਕਰਨ ਦਾ ਮੌਕਾ ਮਿਲਿਆ ਤੇ ਮੈਂ ਉਦੋਂ ਫਿਰ ਸਮਝ ਗਿਆ ਮੈਂ ਕਿਹਾ ਵੀ ਇਹ ਜਿਹੜੇ ਲੋਕ ਨੇ ਇਹ ਬੜੇ ਹੰਕਾਰੀ ਹੋ ਗਏ ਨੇ ਇਹਨਾਂ ਨੇ ਕਿਸੇ ਪੰਜਾਬ ਦਾ ਕੋਈ ਇਹਨਾਂ ਨੂੰ ਇੰਟਰਸਟ ਨਹੀਂ ਹੈਗਾ ਇਹ ਤਾਂ 2019 ਦੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਦੀਆਂ ਗੱਲਾਂ ਕਰਨ ਲੱਗ ਗਏ ਤੇ ਫਿਰ ਉਦੋਂ ਅਸੀਂ ਮੈਂ ਆਪਦਾ ਮਨ ਬਣਾ ਲਿਆ ਕਿ ਇਸ ਪਾਰਟੀ 'ਚੋਂ ਮੈਂ ਤਾਂ ਛੱਡਣ ਲੱਗਿਆ ਮੈਂ ਇੱਥੇ ਨਹੀਂ ਰਹਿ ਸਕਦਾ ਇਹੋ ਜਿਹੇ ਲੋਕਾਂ ਨਾਲ ਕਿਉਂਕਿ ਜੇ ਤੁਸੀਂ ਹੁਣ ਫਰਜ਼ ਕਰ ਲਓ ਵੀ ਆਪਾਂ ਕਿਤੇ ਧਾਰਮਿਕ ਸਥਾਨ 'ਤੇ ਜਾਂਦੇ ਹਾਂ ਕਿ ਉੱਥੇ ਮੇਰੀ ਪਸੰਦ ਦੀ ਜਾਂ ਮੇਰੀ ਫੇਥ ਵਾਲੀ ਮੂਰਤੀ ਹੈ ਜਾਂ ਮੇਰੀ ਫੇਥ ਵਾਲਾ ਉੱਥੇ ਗੁਰੂ ਗ੍ਰੰਥ ਸਾਹਿਬ ਹੈ ਜਾਂ ਮੇਰੇ ਫੇਥ ਵਾਲਾ ਉੱਥੇ ਕੋਈ ਕੁਰਾਨ ਸ਼ਰੀਫ ਹੈ ਜਿਵੇਂ ਮੁਸਲਮਾਨ ਹਾਂ ਪਰ ਜਦੋਂ ਮੈਨੂੰ ਪਤਾ ਲੱਗੇ ਵੀ ਉੱਥੋਂ ਚੱਕ ਲਿਆ ਗਿਆ ਉੱਥੇ ਹੈ ਨਹੀਂ ਗਾ ਮੇਰੇ ਫੇਥ ਦੀ ਜਿਹੜੀ ਚੀਜ਼ ਹੈਗੀ ਹੈ ਤਾਂ ਮੈਨੂੰ ਫਿਰ ਉੱਥੇ ਰਹਿਣ ਦੀ ਕੋਈ ਲੋੜ ਨਹੀਂ ਜਦੋਂ ਸਾਨੂੰ ਪਤਾ ਲੱਗਿਆ ਕਿ ਇਸ ਪਾਰਟੀ ਦੇ ਵਿੱਚ ਬੇਈਮਾਨਾਂ ਨੇ ਇੱਕ ਘੇਰਾ ਬਣਾ ਲਿਆ ਤਾਂ ਫਿਰ ਅਸੀਂ ਛੱਡ ਕੇ ਮੈਂ ਸਭ ਤੋਂ ਪਹਿਲਾਂ ਸੋਚਿਆ ਕਿ ਮੈਨੂੰ ਲਾਂਭੇ ਹੋ ਜਾਣਾ ਚਾਹੀਦਾ। ਬਹੁਤ ਸਾਰੇ ਲੋਕ ਕਹਿੰਦੇ ਆ ਕਿ ਉਹ ਜਿਹੜੀ ਰੈਲੀ ਸੀਗੀ ਉਹ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੀ ਡਾਊਨਫਾਲ ਦੀ ਸ਼ੁਰੂਆਤ ਉੱਥੋਂ ਹੋਈ ਸੀ ਜਿਵੇਂ ਤੁਸੀਂ ਕਿਹਾ ਕਿ ਅਹੰਕਾਰੀ ਬਹੁਤ ਜ਼ਿਆਦਾ ਹੋ ਗਏ ਸੀ ਇੱਕ ਤਰ੍ਹਾਂ ਸਰਵੇ ਕਰਵਾਏ ਗਏ ਕਿ 100 ਤੋਂ ਜ਼ਿਆਦਾ ਸੀਟਾਂ ਆਉਣਗੀਆਂ ਔਰ ਉਹਨਾਂ ਨੂੰ ਲੱਗਣ ਲੱਗ ਪਿਆ ਸੀ ਦਿੱਲੀ ਵਾਲਿਆਂ ਨੂੰ ਕਿ ਸ਼ਾਇਦ ਪੰਜਾਬ ਜਿਹੜਾ ਉਹ ਉਹਨਾਂ ਨੂੰ ਦਿੱਲੀ ਤੱਕ ਲੈ ਕੇ ਜਾਏਗਾ। ਨਹੀਂ ਮੈਨੂੰ ਇੱਥੋਂ ਤੱਕ ਆਖਿਆ ਗਿਆ ਜੀ ਮੈਨੂੰ ਕਿਹਾ ਗਿਆ ਕਿ ਜੇ ਅਸੀਂ ਗਧੇ ਦੇ ਗਲ 'ਚ ਵੀ ਝਾੜੂ ਪਾ ਦਿੱਤਾ ਤਾਂ ਗਧਾ ਵੀ ਜਿੱਤ ਜਾਏਗਾ ਇੱਥੇ ਪੰਜਾਬ ਦੇ ਵਿੱਚ। ਮੇਰਾ ਅੱਗੋਂ ਜਵਾਬ ਇਹ ਸੀਗਾ ਦੁਰਗੇਸ਼ ਪਾਠਕ ਨੂੰ ਕਿ ਗਧੇ ਤੁਸੀਂ ਪੰਜਾਬੀ ਲਿਆਓਗੇ ਜਾਂ ਗਧੇ ਵੀ ਦਿੱਲੀਓਂ ਲਿਆਓਗੇ
ਇਹ ਮੇਰਾ ਜਵਾਬ ਸੀਗਾ। ਜਦੋਂ ਬੰਦਾ ਇਹ ਸੋਚਣ ਲੱਗ ਜੇ ਕਿ ਅਸੀਂ ਲੋਕਾਂ ਨਾਲੋਂ ਵੱਡੇ ਹੋ ਗਏ ਕੋਈ ਸੰਸਥਾ ਜਾਂ ਕੋਈ ਪੋਲੀਟੀਕਲ ਪਾਰਟੀ, ਫਿਰ ਸਮਝ ਲਓ ਕਿ ਉਹਦਾ ਅੰਤ ਆ ਜਾਂਦਾ ਹੈ। ਡਰਾਈਵਿੰਗ ਦੇ ਵਾਸਤੇ ਇੱਕ ਬੜੀ ਮਸ਼ਹੂਰ ਕਹਾਵਤ ਹੈ ਕਿ ਜੇ ਤੁਸੀਂ ਆਪਦੀ ਡਰਾਈਵਿੰਗ ਨੂੰ ਇੰਜੋਏ ਕਰਨ ਲੱਗ ਜਾਓ ਔਰ ਇਹ ਕਹਿ ਦਿਓ ਕਿ ਮੈਂ ਦੁਨੀਆ ਦਾ ਸਭ ਤੋਂ ਚੰਗਾ ਡਰਾਈਵਰ ਹਾਂ, ਤਾਂ ਤੁਹਾਨੂੰ 5-6 ਮਹੀਨੇ ਵਾਸਤੇ ਡਰਾਈਵਿੰਗ ਛੱਡ ਦੇਣੀ ਚਾਹੀਦੀ ਹੈ, ਬਿਕੋਜ਼ ਯੂ ਆਰ ਔਨ ਦੀ ਵਰਜ ਆਫ ਮੀਟਿੰਗ ਐਨ ਐਕਸੀਡੈਂਟ। ਸੋ ਉਹੀ ਹਾਲ ਇਹਨਾਂ ਦਾ ਹੋਇਆ। ਇਹਨਾਂ ਨੂੰ ਇੰਨਾ ਹੰਕਾਰ ਹੋ ਗਿਆ ਕਿ ਸਾਨੂੰ ਲੋੜ ਹੀ ਕੋਈ ਨਹੀਂ ਕਿਸੇ ਬੰਦੇ ਦੀ। ਮੈਨੂੰ ਨਹੀਂ ਸਮਝ ਆਈ ਵੀ ਇਹ ਇਲੈਕਸ਼ਨਾਂ ਜਿਤਨਾ ਕਿਹਦੇ ਸਿਰ 'ਤੇ ਚਾਹੁੰਦੇ ਸੀ, ਜਿਨ੍ਹਾਂ ਲੋਕਾਂ ਨੇ ਲੋਕਾਂ ਨੂੰ ਲੀਡਰਸ਼ਿਪ, ਇਮਾਨਦਾਰ ਲੀਡਰਸ਼ਿਪ ਦੇ ਕੇ ਲੋਕਾਂ ਨੂੰ ਅੱਗੇ ਲਿਆਂਦਾ, ਜਿਨ੍ਹਾਂ ਲੋਕਾਂ ਨੇ ਲੋਕਾਂ ਨੂੰ ਨਾਲ ਤੋਰਿਆ, ਉਹਨਾਂ ਲੋਕਾਂ ਨੂੰ ਇਹਨਾਂ ਨੇ ਲਾਂਭੇ ਲਾ ਦਿੱਤਾ। ਲੋਕਾਂ ਨੂੰ ਇਹਨਾਂ 'ਤੇ ਇਤਬਾਰ ਚੱਕਿਆ ਗਿਆ। ਮੈਂ ਨਹੀਂ ਕਹਿੰਦਾ ਕਿ ਲੋਕ ਸਾਡੇ ਨਾਲ ਜੁੜ ਗਏ, ਲੋਕਾਂ ਨੂੰ ਇਤਬਾਰ ਚੱਕਿਆ ਗਿਆ ਵੀ ਆਹ ਬੰਦੇ ਜਿਨ੍ਹਾਂ ਨੇ ਸਾਰਾ ਕੁਝ ਖੜਾ ਕੀਤਾ ਸੀ, ਜਦੋਂ ਇਹਨਾਂ ਨੇ ਉਹਨਾਂ ਨੂੰ ਨਹੀਂ ਪੁੱਛਿਆ ਤਾਂ ਸਾਡੀ ਪੁੱਛਗਿੱਛ ਕਿਹਨੇ ਕਰਨੀ ਹੈ। ਹੁਣ ਵੀ ਤੁਸੀਂ ਜੇ ਧਿਆਨ ਨਾਲ ਵੇਖੋ, ਐਨਾਲਿਸਿਸ ਕਰੋ, 20 ਜਿਹੜੀਆਂ ਸੀਟਾਂ ਆਈਆਂ, ਮੈਂ ਟੀ ਵੀ ਚੈਨਲ 'ਤੇ ਇੱਕ 'ਤੇ ਕਿਹਾ ਸੀਗਾ ਕਿ 20 ਤੋਂ ਵੱਧ ਇਹਨਾਂ ਦੀਆਂ ਸੀਟਾਂ ਨਹੀਂ ਆਉਣਗੀਆਂ, ਅਤੇ ਮੈਂ ਚੈਲੰਜ ਕੀਤਾ ਸੀ ਓਪਨ ਕਿ ਜੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾ ਜਾਂਦੀ ਹੈ ਤਾਂ ਮੈਂ ਪੰਜਾਬ ਛੱਡ ਜਾਵਾਂਗਾ। ਬਿਲਕੁਲ ਇਹ ਮੈਂ ਕਿਹਾ ਸੀਗਾ। 20 ਸੀਟਾਂ ਦੇ ਵਿੱਚੋਂ 9 ਸੀਟਾਂ ਰਿਜ਼ਰਵ ਹਲਕਿਆਂ 'ਚੋਂ ਆਈਆਂ, ਅਤੇ ਬਾਕੀ ਜਿਹੜੀਆਂ ਇਹਨਾਂ ਦੀਆਂ 11 ਸੀਟਾਂ, ਫੂਲਕਾ ਸਾਹਿਬ ਨੂੰ ਅਤੇ ਇਹਨੂੰ ਛੱਡ ਦਿਓ, ਕੰਵਰ ਸੰਧੂ ਜੀ ਨੂੰ ਅਤੇ ਸੁਖਪਾਲ ਖਹਿਰਾ ਨੂੰ, ਬਾਕੀ ਜਿਹੜੀਆਂ ਨੇ ਉਹ ਜਿੱਤੇ ਨੇ ਜਿਹੜੇ ਵਲੰਟੀਅਰਾਂ ਨੂੰ ਟਿਕਟਾਂ ਦਿੱਤੀਆਂ। ਜਿਹੜੀਆਂ ਪੈਸਿਆਂ ਦੇ ਲਾਲਚ ਵਿੱਚ ਆ ਕੇ ਅਤੇ ਆਪਦੇ ਆਪ ਨੂੰ ਕਹਿੰਦੇ ਘੋਦੇ ਬੰਦਿਆਂ ਨੂੰ ਇਹਨਾਂ ਨੇ ਟਿਕਟਾਂ ਦਿੱਤੀਆਂ, ਜਿਨ੍ਹਾਂ 'ਚ ਅਮਨ ਅਰੋੜਾ ਵੀ ਸ਼ਾਮਿਲ ਹੈ, ਤਾਂ ਉਹ ਸਾਰੇ ਬੰਦੇ ਹਾਰ ਗਏ। ਸਿਰਫ ਅਮਨ ਅਰੋੜਾ, ਸੁਖਪਾਲ ਖਹਿਰਾ ਅਤੇ ਫੂਲਕਾ ਜਿੱਤੇ ਨੇ, ਬਾਕੀ ਸਾਰੇ ਉਹ ਬੰਦੇ ਜਿੱਤੇ ਨੇ ਜਿਹੜੇ ਬੰਦਿਆਂ ਨੂੰ ਆਮ ਲੋਕਾਂ ਨੂੰ ਟਿਕਟਾਂ ਇਹਨਾਂ ਨੇ ਦੇਣ ਦੀ ਕੋਸ਼ਿਸ਼ ਕੀਤੀ। ਜੇ ਉਹੀ ਟਿਕਟਾਂ ਸਾਰੇ ਆਮ ਲੋਕਾਂ ਨੂੰ ਦਿੰਦੇ ਤਾਂ ਸ਼ਾਇਦ ਇੱਥੇ ਸਰਕਾਰ ਆਮ ਆਦਮੀ ਪਾਰਟੀ ਦੀ ਬਣ ਜਾਂਦੀ। ਆਮ ਆਦਮੀ ਪਾਰਟੀ 100 ਸੀਟਾਂ ਦਾ ਦਾਅਵਾ ਕਰ ਰਹੀ ਸੀ, ਲੇਕਿਨ 20 ਸੀਟਾਂ 'ਤੇ ਸਿਮਟ ਕੇ ਰਹਿ ਗਈ ਹੈ। ਕੀ ਕਾਰਨ, ਕੀ ਮੰਨਦੇ ਹੋ ਕਿ ਕੀ ਮੇਨ ਵਜ੍ਹਾ ਸੀ ਕਿ ਪਾਰਟੀ ਜਿਹੜੀ ਕਿ ਸਪਸ਼ਟ ਜਿਹੜੀ ਬਹੁਮਤ ਦੀ ਗੱਲ ਕਰ ਰਹੀ ਸੀ, ਹਰ ਬੰਦਾ ਚਾਹੁੰਦਾ ਸੀ ਪੰਜਾਬ ਦਾ ਕਿ ਆਮ ਆਦਮੀ ਪਾਰਟੀ ਵੱਲ ਜਾਈਏ, ਕੀ ਵਜ੍ਹਾ ਕੀ ਮੰਨਦੇ ਹੋ ਕਿ ਰਾਤੋਂ ਰਾਤ ਜਿਹੜੀ ਹਵਾ ਬਦਲ ਗਈ ਔਰ ਕਾਂਗਰਸ ਨੇ ਸਰਕਾਰ ਬਣਾਈ? ਨਹੀਂ, ਉਹਦੇ 'ਚ ਕੀ ਹੋਇਆ ਕਿ ਪਾਰਟੀ ਇੱਕ ਸਿਧਾਂਤਾਂ 'ਤੇ ਬਣੀ ਸੀ, ਲੋਕ ਉਹਨਾਂ ਸਿਧਾਂਤਾਂ ਵਾਸਤੇ ਪਾਰਟੀ ਨਾਲ ਜੁੜੇ ਸੀ। ਜਦੋਂ ਉਹ ਸਿਧਾਂਤ ਪਾਰਟੀ ਨੇ ਛੱਡ ਦਿੱਤੇ, ਅਸੀਂ ਲੋਕਾਂ ਨੂੰ ਘਰ ਘਰ ਦੱਸਿਆ ਕਿ ਭਾਈ ਇਹ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਤਾਂ ਬੰਦੇ ਪੈਸੇ ਮੰਗੀ ਜਾਂਦੇ ਆ ਟਿਕਟਾਂ ਦੇ, ਇਹ ਤਾਂ ਬੰਦੇ ਹੋਰ ਅਸ਼ਲੀਲ ਹਰਕਤਾਂ ਕਰਦੇ ਆ। ਲੋਕਾਂ ਨੂੰ ਜਦੋਂ ਪਤਾ ਲੱਗਿਆ, ਫਿਰ ਇੱਕ ਬੰਦਾ ਝੂਠ ਬੋਲਦਾ ਹੋ ਸਕਦਾ, ਪ੍ਰਸ਼ਾਂਤ ਭੂਸ਼ਣ ਜੀ ਝੂਠ ਬੋਲਦੇ ਸੀ, ਜੋਗਿੰਦਰ ਯਾਦਵ ਜੀ ਝੂਠ ਬੋਲਦੇ ਸੀ। ਆ ਦਿੱਲੀ ਦੇ ਵਿੱਚ ਟਿਕਟਾਂ ਪੈਸੇ ਲੈ ਕੇ ਵੇਚਣ ਦੀ ਗੱਲ ਸਭ ਤੋਂ ਪਹਿਲਾਂ ਪ੍ਰਸ਼ਾਂਤ ਭੂਸ਼ਣ ਜੀ ਨੇ ਕੀਤੀ ਸੀ। ਉਸ ਤੋਂ ਬਾਅਦ ਫਿਰ ਗਾਂਧੀ ਜੀ ਨੂੰ ਝੂਠ ਬੋਲਣ ਕਹਿਤਾ, ਖਾਲਸਾ ਜੀ ਝੂਠ ਬੋਲਦੇ ਸੀ, ਜਿਹੜੀ ਮਾਨ ਸੀ ਜੋਤੀ ਮਾਨ ਜਲੰਧਰ ਵਾਲੀ, ਉਹਨੂੰ ਕਿਹਾ ਝੂਠ ਬੋਲਦੀ ਹੈ, ਭਾਈ ਬਲਦੀਪ ਸਿੰਘ ਝੂਠ ਬੋਲਦੇ ਹੈ, ਹਰਦੀਪ ਸਿੰਘ ਕਿੰਗਰਾ ਝੂਠ ਬੋਲਦਾ, ਉਸ ਤੋਂ ਬਾਅਦ ਯਾਮਨੀ ਗੋਮਰ ਝੂਠ ਬੋਲਦੀ ਹੈ ਅਤੇ ਸੁੱਚਾ ਸਿੰਘ ਝੂਠ ਬੋਲਦੇ ਆ, ਕਿ ਸਾਰੇ ਬੰਦੇ, ਇੰਨੇ ਬੰਦੇ ਝੂਠੇ ਸੀ, ਸਿਰਫ ਦੋ ਹੀ ਬੰਦੇ ਕੇਜਰੀਵਾਲ ਦੇ ਆਲੇ ਦੁਆਲੇ ਦੁਰਗੇਸ਼ ਪਾਠਕ ਅਤੇ ਸੰਜੇ ਸਿੰਘ ਸੱਚੇ ਸੀ। ਲੋਕਾਂ ਨੂੰ ਇਹਨਾਂ ਦੀ ਹਕੀਕਤ ਪਤਾ ਲੱਗ ਗਈ। ਥਾਂ ਥਾਂ 'ਤੇ ਕਿਸੇ ਦੇ ਉੱਤੇ ਜਾਤੀਵਾਦ ਡਿਸਕ੍ਰਿਮੀਨੇਸ਼ਨ ਦਾ ਕੇਸ ਦਰਜ ਹੋ ਗਿਆ ਅੰਮ੍ਰਿਤਸਰ ਦੇ ਵਿੱਚ, ਕਿਸੇ ਦੇ ਉੱਤੇ ਬਲਾਤਕਾਰ ਦਾ ਕੇਸ ਦਰਜ ਹੋ ਗਿਆ ਸੰਗਰੂਰ ਦੇ ਵਿੱਚ, ਕਿਸੇ ਦੇ ਉੱਤੇ ਹੋਰ ਤਰ੍ਹਾਂ ਦੀਆਂ ਅਸ਼ਲੀਲ ਹਰਕਤਾਂ ਕਰਨ ਦੇ ਕੇਸ ਦਰਜ ਹੋ ਗਏ, ਕਈਆਂ ਨੂੰ ਪੰਜਾਬ 'ਚੋਂ ਕੱਢ ਲਿਆ ਗਿਆ ਇਹਨਾਂ ਨੇ। ਸੋ ਇਹ ਸਾਰਾ ਕੁਝ ਮਿਲਾ ਕੇ ਲੋਕਾਂ ਨੂੰ ਜਿਸ ਗੱਲ ਵਾਸਤੇ ਲੋਕ ਇਸ ਪਾਰਟੀ ਨਾਲ ਜੁੜੇ ਸੀ ਕਿ ਜਿਹੜੀ ਹੈ ਪਾਰਟੀ ਨੇਕ ਲੋਕਾਂ ਦੀ ਹੈ ਅਤੇ ਨੇਕੀ ਵਾਸਤੇ ਬਦਲਣ ਵਾਸਤੇ ਸਿਆਸਤ ਨੂੰ ਇਹ ਪਾਰਟੀ ਖੜੀ ਹੋਈ ਹੈ, ਲੇਕਿਨ ਬਾਅਦ 'ਚ ਪਤਾ ਲੱਗਿਆ ਕਿ ਤਾਂ ਆਪ ਹੀ ਬਦਲ ਗਈ ਪਾਰਟੀ, ਸਿਆਸਤ ਤਾਂ ਇਹਨਾਂ ਨੇ ਕੀ ਬਦਲਣੀ ਹੈ। ਬਹੁਤ ਸਾਰੇ ਲੋਕ ਸੀ ਜਿਹੜੇ ਦਾਅਵਾ ਕਰ ਰਹੇ ਸੀ, ਉਹਨਾਂ ਕੋਲ ਪੈਸੇ ਮੰਗੇ ਜਾ ਰਹੇ ਟਿਕਟਾਂ ਲਈ, ਆਖਿਰ ਇਹ ਪੈਸਾ ਕਿਵੇਂ ਕਿੱਥੇ ਗਿਆ ਪੈਸਾ, ਔਰ ਕੌਣ ਮੰਗਣ ਵਾਲੇ ਲੋਕ ਸੀ? ਦੇਖੋ ਜੀ, ਮੈਥੋਂ ਮੰਗੇ ਗਏ ਪੈਸੇ, ਮੈਨੂੰ ਕਿਹਾ ਗਿਆ ਤੈਨੂੰ 2 ਟਿਕਟਾਂ ਦੇਵਾਂਗੇ, 4.5 ਕਰੋੜ ਰੁਪਇਆ ਤੇਥੋਂ ਲਵਾਂਗੇ, ਲੋਕਾਂ ਤੋਂ 5 ਕਰੋੜ ਲੈਂਦੇ ਹਾਂ, ਤੇਰੀ ਟਿਕਟ 2 ਕਰੋੜ ਦੀ, ਜਿਹੜੀ ਤੂੰ ਦਵਾਏਗਾ ਉਹ 2.5 ਕਰੋੜ ਦੀ। ਆਈ ਰਿਫਿਊਜ਼ਡ। ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂ ਗਏ, ਔਰ ਜੇ ਮੇਰੇ ਕੋਲ ਹੁੰਦੇ ਵੀ ਪੈਸੇ ਤਾਂ ਮੈਂ ਤੁਹਾਨੂੰ ਤਾਂ ਵੀ ਨਹੀਂ ਦੇਣੇ ਸੀ, ਕਿਉਂਕਿ ਮੈਂ ਪੈਸੇ ਦੇ ਕੇ ਟਿਕਟ ਲੈਣ ਵਾਸਤੇ ਕਿਸੇ ਪਾਰਟੀ 'ਚ ਨਹੀਂ ਆਇਆ। ਇਹ ਮੈਂ ਬਿਲਕੁਲ ਸਪਸ਼ਟ ਕਰ ਦਿੱਤਾ ਸੀ, ਅਸੀਂ ਇਮਾਨਦਾਰੀ ਦੀ ਸਿਆਸਤ ਕਰਨ ਵਾਸਤੇ ਇਸ ਪਾਰਟੀ 'ਚ ਆਏ ਹਾਂ। ਜੇ ਤੁਸੀਂ ਮੈਨੂੰ, ਸੰਜੇ ਸਿੰਘ ਕਹਿੰਦਾ ਕਿੰਗਰਾ ਜੀ ਇਹ ਸਿਆਸਤ ਹੈ, ਇਸ ਵਿੱਚ ਸਭ ਕੁਝ ਚੱਲਦਾ, ਅਤੇ ਮੈਂ ਕਿਹਾ ਫਿਰ ਸਭ ਕੁਝ ਤਾਂ ਕਾਂਗਰਸ 'ਚ ਵੀ ਚੱਲਦਾ, ਅਕਾਲੀ ਦਲ 'ਚ ਵੀ ਚੱਲਦਾ, ਬੀਜੇਪੀ 'ਚ ਵੀ ਚੱਲਦਾ, ਫਿਰ ਅਸੀਂ ਤੁਹਾਡੇ ਨਾਲ ਕਿਉਂ ਜੁੜੀਏ ਜੇ ਸਭ ਕੁਝ ਚੱਲਦਾ? ਤਾਂ ਇਸ ਕਰਕੇ ਮੈਂ ਇਸ ਪਾਰਟੀ ਦੇ ਨਾਲ ਨਹੀਂ ਚੱਲ ਸਕਦਾ। ਇੱਥੇ ਹੀ ਥੋੜ੍ਹਾ ਜਿਹਾ 4 ਕਿਲੋਮੀਟਰ ਪਿੱਛੇ ਮੈਂ ਉਹਦੀ, ਮੈਂ ਕਿਹਾ ਗੱਡੀ ਰੋਕੋ, ਮੈਂ ਤੇਰੀ ਗੱਡੀ 'ਚ ਵੀ ਨਹੀਂ, ਆਪਣੇ ਆਪ ਨੂੰ ਮੈਂ ਬੇਇੱਜ਼ਤੀ ਸਮਝਦਾ ਕਿ ਮੈਂ ਤੇਰੀ ਗੱਡੀ ਦੇ ਵਿੱਚ ਬੈਠਾਂਗਾ, ਮੇਰੀ ਗੱਡੀ ਪਿੱਛੇ ਹੈਗੀ ਹੈ, ਮੈਂ ਉਹਦੀ ਗੱਡੀ ਰੁਕਵਾ ਕੇ ਉਹਦੇ 'ਚ ਉਤਰ ਗਿਆ ਅਤੇ ਆਮ ਆਦਮੀ ਪਾਰਟੀ ਨੂੰ ਉਸ ਦਿਨ ਮੈਂ ਅਲਵਿਦਾ ਆਖ ਦਿੱਤਾ। ਤਾਂ ਤੁਸੀਂ ਆਪਣੀ ਪਾਰਟੀ ਬਣਾਈ, ਆਪਣਾ ਪੰਜਾਬ ਪਾਰਟੀ, ਔਰ ਇਲੈਕਸ਼ਨਸ ਵੀ ਲੜੇ ਗਏ, ਲੇਕਿਨ ਲੋਕਾਂ ਵੱਲੋਂ ਹੰਗਾਰਾ ਨਹੀਂ ਮਿਲਿਆ, ਕੀ ਉਹ ਸਿੰਬੋਲਿਕ ਤੁਸੀਂ ਲੜਾਈ ਲੜ ਰਹੇ ਸੀ? ਬਿਲਕੁਲ ਸਿੰਬੋਲਿਕ ਸੀ, ਲੜਾਈ ਲੜੋਗੇ? ਬਿਲਕੁਲ ਸਿੰਬੋਲਿਕ ਸੀ। ਸਿੰਬੋਲਿਕ ਇਸ ਤਰ੍ਹਾਂ ਸੀ ਕਿ ਜਿਸ ਦਿਨ ਅਨਾਊਂਸ ਹੋਈਆਂ ਨੇ ਇਲੈਕਸ਼ਨਾਂ ਪੰਜਾਬ ਦੇ ਵਿੱਚ, ਉਸ ਦਿਨ ਸਾਨੂੰ ਸਿੰਬਲ ਮਿਲਿਆ।
18 ਦਿਨਾਂ ਦੇ ਵਿੱਚ ਤੁਸੀਂ ਪਾਰਟੀ ਖੜੀ ਕਰਕੇ ਇਲੈਕਸ਼ਨ ਨਹੀਂ ਲੜ ਸਕਦੇ। ਜੇ ਅਸੀਂ ਨਹੀਂ ਲੜਦੇ ਸੀ ਤਾਂ ਅਸੀਂ ਜਿਹੜੀ ਚੋਣ ਕਮਿਸ਼ਨ ਦੀ ਇੱਕ ਸ਼ਰਤ ਹੁੰਦੀ ਹੈ ਉਹਨੂੰ ਪੂਰਾ ਨਹੀਂ ਸੀ ਕਰਦੇ। ਹਾਂ, ਜੇ ਅਸੀਂ ਇਲੈਕਸ਼ਨ ਨਾ ਲੜਦੇ, ਮੈਂ ਅਤੇ ਸੁੱਚਾ ਸਿੰਘ ਛੋਟੇਪੁਰ ਦੋ ਜਣੇ, ਅਤੇ ਅਸੀਂ ਹਰ ਕੰਸਟੀਚੁਐਂਸੀ ਦੇ ਵਿੱਚ ਜਾਂਦੇ, ਅਤੇ ਮੈਂ ਇੰਨਾ ਦਾਅਵੇ ਨਾਲ ਕਹਿ ਸਕਦਾ ਇਹ 20 ਸੀਟਾਂ ਦੀਆਂ 10 ਰਹਿ ਜਾਂਦੀਆਂ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਂਦੇ। ਕਿਉਂਕਿ ਸਾਨੂੰ, ਜੇ ਅਸੀਂ ਨਾ ਲੜਦੇ ਸਾਡੇ ਲੋਕਾਂ ਨੂੰ ਇਤਬਾਰ ਘੱਟ ਜਾਣਾ ਸੀ, ਵੀ ਲੋਕਾਂ ਦਾ ਹੌਸਲਾ ਘੱਟ ਜਾਣਾ ਸੀ, ਇਸ ਕਰਕੇ ਸਾਨੂੰ ਇਲੈਕਸ਼ਨ ਲੜਨਾ ਪਿਆ। ਅਸੀਂ ਕਿਤੇ ਵੀ ਜਾ ਕੇ ਆਪਦੇ ਵਾਸਤੇ ਵੋਟ ਨਹੀਂ ਮੰਗੀ। ਤੁਸੀਂ ਮੇਰੇ ਭਾਸ਼ਣ ਵੇਖ ਲਓ, ਅਸੀਂ ਹਰ ਥਾਂ 'ਤੇ ਜਾ ਕੇ ਦੱਸਿਆ ਕਿ ਜਿਹਨੂੰ ਤੁਸੀਂ ਬਦਲ ਕਹਿੰਦੇ ਹੋ ਵੀਰੋ, ਉਹ ਬਦਲ ਨਹੀਂ ਹੈਗਾ, ਉਹਨੂੰ ਧਿਆਨ ਨਾਲ ਵੇਖ ਕੇ ਵੋਟ ਪਾਇਓ, ਉਹ ਬਦਲ ਬਿਲਕੁਲ ਨਹੀਂ ਹੈਗਾ। ਮੈਂ ਤਾਂ ਇੱਥੋਂ ਤੱਕ ਕਹਿੰਦਾ ਰਿਹਾ, ਇਹ ਨਾ ਹੋਵੇ ਕਿਤੇ ਖੂਹ 'ਚੋਂ ਨਿਕਲ ਕੇ ਖਾਤੇ 'ਚ ਡਿੱਗ ਪਿਓ ਤੁਸੀਂ। ਮੇਰੀਆਂ ਤੁਸੀਂ ਸਪੀਚਾਂ ਔਨਲਾਈਨ ਵੀ ਹੈਗੀਆਂ ਨੇ, ਅੱਜ ਵੀ ਮੌਜੂਦ ਨੇ, ਲਾਈਵ ਵੀ ਕਰਦਾ ਰਿਹਾ ਉਹਨਾਂ ਨੂੰ, ਮੈਂ ਹਮੇਸ਼ਾ ਕਹਿੰਦਾ ਰਿਹਾ ਵੇਖਿਓ ਕਿਤੇ ਖੂਹ 'ਚੋਂ ਨਿਕਲ ਕੇ ਖਾਤੇ 'ਚ ਨਾ ਡਿੱਗ ਪਿਓ। ਅਸੀਂ ਕਿਤੇ ਨਹੀਂ ਆਖਿਆ ਕਿ ਸਾਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ, ਕਿਉਂਕਿ ਸਾਨੂੰ ਪਤਾ ਸੀ ਕਿ ਲੋਕ ਪੰਜਾਬ ਦੇ, ਪੰਜਾਬ ਦੇ ਕੀ ਭਾਰਤ ਦੇ ਲੋਕ, ਯੂਪੀ ਦੇ ਲੋਕਾਂ ਨੇ ਵੇਖੋ ਕਿੰਨਾ ਡਿਸਿਸਿਵ ਫੈਸਲਾ ਕੀਤਾ ਹੈ, ਦਿੱਲੀ ਦੇ ਲੋਕਾਂ ਨੇ ਕਿੰਨਾ ਡਿਸਿਸਿਵ ਫੈਸਲਾ ਕੀਤਾ ਸੀ ਜਦੋਂ ਆਮ ਆਦਮੀ ਪਾਰਟੀ ਦੇ ਹੱਕ 'ਚ ਕੀਤਾ ਸੀ, ਜਦੋਂ ਬੀਜੇਪੀ ਦੇ ਹੱਕ 'ਚ ਨੈਸ਼ਨਲ ਮੈਂਡੇਟ ਆਇਆ, ਕਿੰਨਾ ਡਿਸਿਸਿਵ ਮੈਂਡੇਟ ਆਇਆ। ਸਾਨੂੰ ਇਹ ਹੁਣ ਪੂਰਾ ਗਿਆਨ ਹੋ ਚੁੱਕਿਆ ਕਿ ਭਾਰਤ ਦੇ ਲੋਕ, ਚਾਹੇ ਉਹ ਕਾਂਗਰਸ ਨੂੰ ਜਿਤਾਉਣ, ਚਾਹੇ ਉਹ ਬੀਜੇਪੀ ਨੂੰ ਜਿਤਾਉਣ, ਚਾਹੇ ਅਕਾਲੀਆਂ ਨੂੰ ਜਿਤਾਉਣ, ਚਾਹੇ ਆਮ ਆਦਮੀ ਪਾਰਟੀ ਨੂੰ ਜਿਤਾਉਣ, ਚਾਹੇ ਉਹ ਤ੍ਰਿਣਮੂਲ ਕਾਂਗਰਸ ਨੂੰ ਜਿਤਾਉਣ, ਚਾਹੇ ਅੰਨਾ DMK ਨੂੰ ਜਿਤਾਉਣ, ਇੱਕ ਤਰਫਾ ਫੈਸਲਾ ਕਰਨਗੇ ਹਰ ਸੂਬੇ ਦੇ ਲੋਕ ਅਤੇ ਭਾਰਤ ਦੇ ਲੋਕ। ਇਹ ਉਹਨਾਂ ਨੇ, ਲੋਕਾਂ ਨੇ ਆਪਣਾ ਜਿਹੜਾ ਇੱਕ ਫੈਸਲਾ ਮਨ ਬਣਾ ਲਿਆ ਇਹਨਾਂ ਗੱਲਾਂ 'ਤੇ। ਲੇਕਿਨ ਅਰਵਿੰਦ ਕੇਜਰੀਵਾਲ ਜਿਹੜੇ ਆ, ਉਹ ਲਗਾਤਾਰ ਇਹ ਰੋਣਾ ਰੋ ਰਹੇ ਆ ਕਿ ਜਿਹੜੀ EVM ਦੀ ਡੈਂਪਰਿੰਗ ਕਰਕੇ UP 'ਚ ਉਹਨਾਂ ਦੇ BJP ਸਰਕਾਰ ਬਣੀ ਹੈ, ਪੰਜਾਬ 'ਚ ਕਾਂਗਰਸ ਦੀ ਬਣੀ ਹੈ, ਅਤੇ ਤੁਸੀਂ ਇਤਫਾਕ ਰੱਖਦੇ ਹੋ ਇਹਦੇ ਨਾਲ ਜੋ ਕਹਿ ਰਹੇ ਨੇ? ਦੇਖੋ ਜੀ, ਮੈਂ ਇਲੈਕਸ਼ਨ ਓਬਜ਼ਰਵਰ ਰਿਹਾ ਕਈ ਇਲੈਕਸ਼ਨਾਂ ਦੇ ਵਿੱਚ, ਪਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਭਾਰਤ ਦੀ ਜਿਹੜੀ EVM ਹੈ ਉਹ ਟੈਂਪਰ ਨਹੀਂ ਹੋ ਸਕਦੀ। ਅਸੀਂ ਇਹਨਾਂ EVM ਨੂੰ ਸਵਿਟਜ਼ਰਲੈਂਡ ਨਾਲ, ਅਮਰੀਕਾ ਦੀ EVM ਨਾਲ, ਫਰਾਂਸ ਦੀ EVM ਨਾਲ, ਜਰਮਨੀ ਦੀ EVM ਨਾਲ, ਡੱਚ EVM ਨਾਲ ਕੰਪੇਅਰ ਕਰਨ ਲੱਗ ਜਾਂਦੇ ਹਾਂ। ਉਹ ਸਾਰੀਆਂ EVM ਸੋਫਟਵੇਅਰ ਬੇਸ ਸੀਗੀਆਂ, ਸਾਡੀ ਜਿਹੜੀ EVM ਹੈ ਇਹ ਹਾਰਡਵੇਅਰ ਬੇਸਡ ਹੈ। ਮੈਂ ਇਹਦੀ ਅੰਦਰੋਂ ਵੀ ਬਣਤਰ ਜਾਣਦਾ। ਹੁਣ ਇਹਨਾਂ ਨੇ ਪਿੱਛੇ ਜੇ ਡੈਮੋਸਟ੍ਰੇਸ਼ਨ ਦਿੱਤੀ ਸੀ ਕਿ ਅਸੀਂ ਜੀ ਇਹਦਾ ਮਦਰਬੋਰਡ ਚੇਂਜ ਕਰ ਦਿਆਂਗੇ ਅਤੇ ਫਿਰ ਇਹ EVM ਟੈਂਪਰ ਹੋ ਸਕਦੀ ਹੈ। ਭਾਈ, ਮਦਰਬੋਰਡ ਚੇਂਜ ਕਰਨ ਨਾਲ ਤਾਂ EVM ਹੀ ਬਦਲ ਗਈ ਪੂਰੀ, ਫਿਰ ਉਹਦੀ ਟੈਂਪ। ਮੈਂ ਹੁਣ ਤੁਹਾਨੂੰ ਕਹਾਂ ਕਿ ਤੁਸੀਂ ਮੈਨੂੰ ਆਪਣੀ ਮਰਸਡੀਜ਼ ਕਾਰ ਦੇ ਦਿਓ ਅਤੇ ਮੈਂ ਉਹਦੇ ਵਿੱਚ ਜਿਹੜਾ ਉਹ ਮਹਿੰਦਰਾ ਦਾ ਇੰਜਣ ਲਾ ਕੇ ਤਾਂ ਤੁਹਾਨੂੰ ਮਰਸਡੀ ਵਾਪਸ ਕਰ ਦੂੰਗਾ। ਜਦੋਂ ਮਹਿੰਦਰਾ ਦਾ ਇੰਜਣ ਲਾਤਾ ਫਿਰ ਉਹ ਮਰਸਡੀਜ਼ ਨਹੀਂ ਰਹੀ, ਜੇ ਤੁਸੀਂ ਉਹਦਾ ਮਦਰਬੋਰਡ ਚੇਂਜ ਕਰ ਦਿੱਤਾ ਫਿਰ ਉਹ ਇਲੈਕਸ਼ਨ ਕਮਿਸ਼ਨ ਦੀ EVM ਨਹੀਂ ਰਹੀ। ਜਿਹੜੀ ਇਲੈਕਸ਼ਨ ਕਮਿਸ਼ਨ ਦੀ EVM ਹੈ ਉਹ ਇੱਕ ਸਿੰਪਲ ਕੈਲਕੂਲੇਟਰ ਹੈ ਜਿਹੜੀ ਕਿ ਕਿਸੇ ਵੀ ਸੋਫਟਵੇਅਰ ਨਾਲ ਟੈਂਪਰ ਨਹੀਂ ਹੋ ਸਕਦੀ। ਅਰਵਿੰਦ ਕੇਜਰੀਵਾਲ ਦੇ ਕੈਬਨਿਟ ਵਿੱਚ ਮੰਤਰੀ ਸੀਗੇ ਕਪਿਲ ਮਿਸ਼ਰਾ, ਉਹਨਾਂ ਨੇ ਬੜੇ ਸੰਗੀਨ ਇਲਜ਼ਾਮ ਲਗਾਏ ਹੈ ਕਿ ਅਰਵਿੰਦ ਕੇਜਰੀਵਾਲ ਨੇ ਪੈਸੇ ਲਏ ਹੈ। ਤੁਸੀਂ ਮੰਨ ਸਕਦੇ ਹੋ, ਤੁਸੀਂ ਬੜਾ ਕਲੋਜ਼ ਰਹੇ ਉਹਨਾਂ ਦੇ, ਕਿ ਇਹ ਜੋ ਕਹਿ ਰਹੇ 'ਚ ਸੱਚਾਈ ਹੈ ਕੁਛ? ਵੇਖੋ ਜੀ, ਇੱਕ ਬੜੀ ਪੁਰਾਣੀ ਕਹਾਵਤ ਹੈ ਅੰਗਰੇਜ਼ੀ ਦੀ ਜਗਦੀਪ ਜੀ, ਸੀਜ਼ਰਸ ਵਾਈਫ ਸ਼ੁੱਡ ਬੀ ਬਿਓਂਡ ਡਾਊਟ। ਰਾਜੇ ਦੀ ਪਤਨੀ ਅਤੇ ਉਹਦੀਆਂ ਹਰਕਤਾਂ ਇਹੋ ਜਿਹੀ ਹੋਣੀਆਂ ਚਾਹੀਦੀਆਂ ਕਿ ਲੋਕਾਂ ਨੂੰ ਸ਼ੱਕ ਨਾ ਪਵੇ। ਸੁੱਚਾ ਸਿੰਘ ਛੋਟੇਪੁਰ 'ਤੇ ਇਲਜ਼ਾਮ ਲਾਉਣ ਵਾਲਾ ਇੱਕ ਆਮ ਵਲੰਟੀਅਰ ਸੀ ਆਮ ਆਦਮੀ ਪਾਰਟੀ ਦਾ, ਅਤੇ 2 ਲੱਖ ਰੁਪਏ ਦਾ ਇਲਜ਼ਾਮ ਲਾਇਆ ਸੀ ਜਿਹਦਾ ਕੋਈ ਸਬੂਤ ਨਹੀਂ ਹੈ। ਅਤੇ ਇਹਨਾਂ ਨੇ ਸੁੱਚਾ ਸਿੰਘ ਛੋਟੇਪੁਰ ਨੂੰ ਕੱਢ ਦਿੱਤਾ। ਬਾਅਦ 'ਚ ਉਹਨੇ ਕਿਹਾ ਕਿ ਇਹ ਕੰਸਪੀਰੇਸੀ ਸੀ, ਹੈਚ ਕੀਤੀ ਗਈ, ਮੈਂ ਜ਼ਬਰਦਸਤੀ ਪੈਸੇ ਰੱਖੇ। ਕੇਜਰੀਵਾਲ ਦੇ ਉੱਤੇ ਇਲਜ਼ਾਮ ਲਾਉਣ ਵਾਲਾ ਉਹਦਾ ਇੱਕ ਕੈਬਨਿਟ ਕੁਲੀਗ ਹੈ। ਕੈਬਨਿਟ ਕੁਲੀਗ ਜਦੋਂ ਕਿਸੇ 'ਤੇ ਇਲਜ਼ਾਮ ਲਾਉਂਦਾ ਤਾਂ ਬੜਾ ਸੀਰੀਅਸ ਇਸ਼ੂ ਹੁੰਦਾ। ਕੈਬਨਿਟ ਦਾ ਇੱਕ ਵੈਸੇ ਵੀ ਦਸਤੂਰ ਹੈ ਸਾਡੀ ਡੈਮੋਕ੍ਰੇਸੀ ਦੇ ਵਿੱਚ ਕਿ ਕੈਬਨਿਟ ਦੇ ਵਿੱਚ ਕਦੇ ਵੀ ਡਿਸੈਂਟ ਨਹੀਂ ਹੁੰਦਾ। ਜੇ ਕੈਬਨਿਟ ਦੇ ਵਿੱਚ ਕੋਈ ਡਿਸੈਂਟ ਹੁੰਦਾ ਤਾਂ ਉਸ ਮੰਤਰੀ ਨੂੰ ਅਸਤੀਫਾ ਦੇਣਾ ਪੈਂਦਾ ਜਾਂ ਗਵਰਨਮੈਂਟ ਫੇਲ ਹੋ ਜਾਂਦੀ ਹੈ। ਇਸ ਕਰਕੇ ਉਹਦੇ ਕੈਬਨਿਟ ਕੁਲੀਗ ਨੇ ਉਹਦੇ 'ਤੇ ਇਲਜ਼ਾਮ ਲਾਇਆ। ਜਿਹੜੀ ਇਖਲਾਕੀ ਤੌਰ ਦੇ ਉੱਤੇ ਮੋਰਲ ਡਿਊਟੀ ਬਣਦੀ ਹੈ ਕਿ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਕੇ ਆਪਦਾ ਨਾਂ ਉਸ ਇਲਜ਼ਾਮ ਤੋਂ ਕਲੀਅਰ ਕਰੇ। ਜੇ ਨਹੀਂ ਕਰਦਾ ਤਾਂ ਫਿਰ ਲੋਕ ਕਹਿੰਦੇ ਦਾਲ 'ਚ ਕਾਲਾ ਹੈ। ਮੈਂ ਇਹ ਕਹਿਣਾ ਕਿ ਆਮ ਆਦਮੀ ਪਾਰਟੀ ਦੀ ਦਾਲ ਹੀ ਕਾਲੀ ਹੈ, ਇੱਕ ਅੱਧਾ ਭਾਵੇਂ ਚਿੱਟਾ ਦਾਣਾ ਹੋਵੇ ਕੋਈ। ਆਮ ਆਦਮੀ ਪਾਰਟੀ ਦਾ ਵਜੂਦ ਕੀ ਹੈ ਜੋ ਦਿੱਲੀ 'ਚ ਹੋ ਰਿਹਾ? ਬਹੁਤ ਜ਼ਿਆਦਾ ਫੁੱਟ ਪੈ ਗਈ। ਪੰਜਾਬ ਦੀ ਗੱਲ ਕਰੀਏ ਤਾਂ ਗੁਰਪ੍ਰੀਤ ਘੁੱਗੀ ਨੂੰ ਹਟਾ ਦਿੱਤਾ, ਪਹਿਲਾਂ ਛੋਟੇਪੁਰ ਉਹਨਾਂ ਨੂੰ ਹਟਾ ਦਿੱਤਾ ਸੀ, ਭਗਵੰਤ ਮਾਨ ਨੂੰ ਨਵਾਂ ਕਨਵੀਨਰ ਪ੍ਰਧਾਨ ਬਣਾ ਦਿੱਤਾ ਗਿਆ, ਅਤੇ ਲੱਗਦਾ ਕਿ ਪਾਰਟੀ ਜਿਹੜੀ 5 ਸਾਲ ਅਗਲੇ ਸਰਵਾਈਵ ਕਰ ਲਏਗੀ ਔਰ ਲੀਏ ਪੈ ਜਾਏਗੀ। ਬਾਦਲ ਸਾਹਿਬ ਪੰਜਾਬ ਦੇ ਬਹੁਤ ਹੀ ਘਾਗ ਸਿਆਸਤਦਾਨਾਂ 'ਚੋਂ ਆਉਂਦੇ ਆ, ਜਿਹੜੇ ਬਹੁਤ ਹੀ ਜ਼ਿਆਦਾ ਸਿਆਸੀ ਟਰਮੋਇਲ ਨੂੰ ਸਰਵਾਈਵ ਕੀਤਾ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ, ਆਮ ਆਦਮੀ ਹੁੰਦਾ ਉਹ ਟੁੱਟ ਵੀ ਸਕਦਾ ਸੀ, ਬੜੀ ਦੇਰ ਜੇਲ੍ਹਾਂ ਕੱਟੀਆਂ। ਬਾਦਲ ਸਾਹਿਬ ਨੇ ਆਪਣੀ ਓਬਜ਼ਰਵੇਸ਼ਨ ਦੇ ਮੁਤਾਬਕ ਇੱਕ ਸ਼ਬਦ ਇਸਤੇਮਾਲ ਕੀਤਾ ਸੀ ਆਮ ਆਦਮੀ ਪਾਰਟੀ ਵਾਸਤੇ ਕਿ ਇਟ ਇਜ਼ ਅ ਬਬਲ ਵਿਚ ਇਜ਼ ਗੋਇੰਗ ਟੂ ਬਸਟ। ਆਈ ਥਿੰਕ ਦ ਬਬਲ ਹੈਜ਼ ਬਸਟਡ ਨਾਓ। ਇਹ ਭੁਕਾਨਾ ਸੀ, ਇਹ ਫਟ ਗਿਆ, ਕਿਉਂਕਿ ਭੁਕਾਨੇ ਦਾ ਜਿਹੜਾ ਆਧਾਰ ਸੀ ਉਹੀ ਉਹਨਾਂ ਨੇ ਜਿਹੜਾ ਉਹ ਵਿਗਾੜ ਦਿੱਤਾ, ਅਤੇ ਉਹ ਭੁਕਾਨਾ ਜਿਹੜਾ ਫਟ ਗਿਆ। ਮੈਨੂੰ ਨਹੀਂ ਲੱਗਦਾ, ਜਿਵੇਂ ਅਸਾਮ ਗਣ ਪਰਿਸ਼ਦ ਦੀ ਮੂਵਮੈਂਟ ਸੀ
या इस तरह की कोई होर मूवमेंट चलती है, उदा ही एक पासिंग फेस सी ये निकल गया, क्योंकि माउंट एवरेस्ट ते चढ़ना बहुत औखा है। एक बारी चढ़ के डिग पैना फिर उठ के चढ़ना जख्मी हालत दे विच आलमोस्ट इंपॉसीबल होंदा है। ये नॉर्मल थ्यूरी है, कहिंदे चढ़िया सी जिहड़ा सूरज डुबना सी उस जरूर कहिंदे ने लोकी झूठ के पछम ने मारिया। सो ये गल हुई है इन्हां दे नाल, क्योंकि ये एड्डी छेती और इन्नी फ्लेम बॉयंसी दे उत्ते चढ़े सीगे, इन्हां दा डिगना सुभाविक सी, क्योंकि इन्हां ने ना तां सच्चे बंदे नाल रखे ना इन्हां ने सच पछाणिया। तुसीं कहिंदे हो सियासत सियासियां दी तरह करी दी है, तो थोड़ी तां फिर उम्र सियासत 3 साल ही है, जिहड़े काग सियासतदान उहनां ने मारता इन्हां नूं। ਗੁਰਪ੍ਰੀਤ ਘੁੱਗੀ ਨੂੰ ਹਟਾ ਦਿੱਤਾ ਗਿਆ ਅਤੇ ਹੁਣ ਭਗਵੰਤ ਮਾਨ ਨੂੰ ਪਾਰਟੀ ਦੀ ਵਾਗਡੋਰ ਦਿੱਤੀ ਹੈ ਔਰ ਨਾਲ ਅਮਨ ਅਰੋੜਾ ਨੂੰ ਕੋ ਪ੍ਰੈਜ਼ੀਡੈਂਟ ਲਗਾਇਆ ਗਿਆ ਔਰ ਉਹਨਾਂ ਦੀ ਕੋਸ਼ਿਸ਼ ਹੈ, ਉਹਨਾਂ ਦਾ ਕਹਿਣਾ ਵੀ ਹੈ ਕਿ ਅਸੀਂ ਪੁਰਾਣੇ ਜਿਹੜੇ ਆਪ ਦੇ ਜਿਹੜੇ ਲੀਡਰ ਸੀਗੇ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ ਤਾਂ ਕਿ ਪੁਰਾਣੀ ਆਪ ਜਿਹੜੀ ਹੈ ਉਹਨੂੰ ਖੜੀ ਕੀਤਾ ਜਾਵੇ। ਲੱਗਦਾ ਕਿ ਕੁਛ ਪਾਰਟੀ ਲਈ ਕਰ ਪਾਉਣਗੇ ਕਿ ਬਸ ਬਿਆਨਬਾਜ਼ੀ ਹੋ ਰਹੀ ਹੈ। ਜਗਦੀਪ, ਜਦੋਂ ਤੁਸੀਂ ਕਦੇ ਵੀ ਰੀਕਨਸੀਡੀਏਟਰੀ ਅਪਰੋਚ ਅਪਣਾਉਂਦੇ ਹੋ ਉਹਦਾ ਇੱਕ ਤਰੀਕਾ ਹੁੰਦਾ ਕਿ ਪੁਰਾਣਾ ਢਾਂਚਾ ਡਿਸਮੈਂਟਲ ਕੀਤਾ ਜਾਂਦਾ, ਫਿਰ ਰੀਕਨਸੀਲੀਏਸ਼ਨ ਹੁੰਦੀ ਹੈ ਅਤੇ ਨਵਾਂ ਢਾਂਚਾ ਬਣਦਾ। ਤੁਸੀਂ ਨਵਾਂ ਢਾਂਚਾ ਬਣਾ ਕੇ ਕਹਿੰਦੇ ਹੋ ਹੁਣ ਰੀਕਨਸੀਲੀਏਸ਼ਨ ਹੋਊਗੀ, ਉਹ ਕਹਿੰਦਾ ਮੈਂ ਡੁੱਬ ਗਈ, ਕਹਿੰਦਾ ਡੁੱਬ ਗਈ ਅਤੇ ਤੂੰ ਸਾਹ ਲੈ ਲੈਣਾ ਸੀ, ਕਹਿੰਦੀ ਮੈਂ ਡੁੱਬੀ ਤਾਂ ਜੇ ਸਾਹ ਨਾ ਆਇਆ। ਇਹ ਭਗਵੰਤ ਮਾਨ ਹੋਰਾਂ ਅਤੇ ਇਹਨਾਂ ਲੋਕਾਂ ਨੇ, ਫੂਲਕੇ ਹੋਰਾਂ ਨੇ ਤਾਂ ਸਾਰਾ ਬੇੜਾ ਗਰਕ ਕੀਤਾ ਆਮ ਆਦਮੀ ਪਾਰਟੀ ਦਾ। ਅਤੇ ਤੁਸੀਂ ਹੁਣੇ ਪਿੱਛੇ ਜੇ ਸਰਦਾਰ ਜਗਮੀਤ ਸਿੰਘ ਬਰਾੜ ਹੋਰਾਂ ਨੇ ਇੱਕ ਬਿਆਨ ਦਿੱਤਾ ਸੀ, ਬਹੁਤ ਹੀ ਆਲਾ ਬਿਆਨ ਸੀ, ਪੰਜਾਬ ਨੂੰ ਮਸਖਰਿਆਂ ਦੀ ਲੋੜ ਨਹੀਂ ਹੈ, ਪੰਜਾਬ ਨੂੰ ਸੰਜੀਦ ਸਿਆਸਤਦਾਨਾਂ ਦੀ ਲੋੜ ਹੈ, ਪੰਜਾਬ ਨੂੰ ਚਾਲਾਂ ਖੇਡਣ ਵਾਲੇ ਫੂਲਕਿਆਂ ਦੀ ਲੋੜ ਨਹੀਂ ਹੈ, ਪੰਜਾਬ ਨੂੰ ਸੰਜੀਦਗੀ ਅਤੇ ਸਾਫ਼ ਸੁਥਰੇ ਲੋਕਾਂ ਦੀ ਲੋੜ ਹੈ। ਇਸੇ ਕਰਕੇ ਲੋਕ ਇਹਨਾਂ ਨਾਲ ਜੁੜੇ ਸੀ ਆਮ ਆਦਮੀ ਪਾਰਟੀ ਨਾਲ, ਕਿ ਇਹ ਸਾਫ਼ ਸੁਥਰੇ ਲੋਕ ਹੈ। ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਇਹ ਤਾਂ ਖੇਡਾਂ ਖੇਡੀ ਜਾਂਦੇ ਆ ਸਾਡੇ ਨਾਲ, ਇਹ ਤਾਂ ਮੁੱਖ ਮੰਤਰੀ ਦੀ ਦੌੜ 'ਚ ਫੂਲਕਾ ਮਾਨ ਨੂੰ ਠਿੱਬੀ ਲਾਉਣ ਨੂੰ ਫਿਰਦਾ ਹੈ, ਮਾਨ ਫੂਲਕੇ ਨੂੰ ਲਾਉਣ ਨੂੰ ਫਿਰਦਾ ਸੀ, ਦੋਨੇ ਪਾਰਟੀ ਨੂੰ ਠਿੱਬੀ ਲਾ ਗਏ। ਨਾਲੇ ਸੁੱਚਾ ਸਿੰਘ ਛੋਟੇ ਪਰ ਆਪ ਤਾਂ ਡੁੱਬਿਓ ਬਾਹਮਣਾ, ਜਜਮਾਨ ਵੀ ਡੁੱਬੇ, ਨਾਲੇ ਉਹਨਾਂ ਨੇ ਸੁੱਚਾ ਸਿੰਘ ਛੋਟੇਪੁਰ ਨੂੰ ਮਾਰਤਾ, ਨਾਲੇ ਆਪ ਮਰ ਗਏ। ਕੀ ਪੰਜਾਬ ਤਿਆਰ ਹੈ ਇਸ ਤਰ੍ਹਾਂ ਜੋ ਤੁਸੀਂ ਗੱਲ ਕਰ ਰਹੇ ਹੋ ਕਿ ਸਾਫ਼ ਸੁਥਰੀ ਰਾਜਨੀਤੀ ਲਈ ਪੰਜਾਬ ਦੇ ਲੋਕ ਤਿਆਰ ਨੇ? ਦੇਖੋ, ਤੁਸੀਂ ਜੇ ਡੈਮੋਕ੍ਰੇਸੀਆਂ ਦੀ ਹਿਸਟਰੀ ਪੜ੍ਹੋ, ਦੁਨੀਆ ਦੀ ਕਿਸੇ ਡੈਮੋਕ੍ਰੇਸੀ ਦੀ ਪੜ੍ਹ ਲਓ, ਚਾਹੇ ਅਮਰੀਕਾ ਦੀ ਪੜ੍ਹ ਲਓ, ਚਾਹੇ ਇੰਗਲੈਂਡ ਦੀ ਪੜ੍ਹ ਲਓ, ਚਾਹੇ ਫਰਾਂਸ ਦੀ ਪੜ੍ਹ ਲਓ, ਡੈਮੋਕ੍ਰੇਸੀਆਂ ਨੌਜਵਾਨੀ ਹਾਲਤ ਦੇ ਵਿੱਚ ਜਾਂ ਬਚਪਨੇ ਦੇ ਵਿੱਚ ਇਸੇ ਤਰ੍ਹਾਂ ਦੀ ਸਥਿਤੀ 'ਚੋਂ ਨਿਕਲੀਆਂ। ਅਮਰੀਕਾ ਦੇ ਵਿੱਚ ਤਾਂ ਤੁਸੀਂ ਵੇਖੋ ਡੈਮੋਕ੍ਰੇਸੀ ਦੇ ਵਿੱਚ ਉਹ ਵੀ ਸਥਿਤੀ ਆਈ ਸੀ ਜਿੱਥੇ ਸਟੇਟਾਂ ਨੇ ਬਗਾਵਤ ਕਰ ਦਿੱਤੀ ਸੀ ਅਤੇ ਤੋਪ ਦੇ ਗੋਲੇ ਵਾਈਟ ਹਾਊਸ ਦੇ ਉੱਤੇ ਡਿੱਗ ਰਹੇ ਸੀ ਅਤੇ ਅਬਰਾਹਮ ਲਿੰਕਨ ਅਤੇ ਉਹਦੀ ਜਿਹੜੀ ਘਰਵਾਲੀ ਹੈ ਉਹ ਉੱਥੇ ਵਾਈਟ ਹਾਊਸ 'ਚ ਬੈਠੇ ਉਹਨਾਂ ਤੋਪ ਦੇ ਗੋਲਿਆਂ ਨੂੰ ਵੇਖ ਰਹੇ ਸੀ। ਸੋ ਡੈਮੋਕ੍ਰੇਸੀਆਂ ਤਾਂ ਇਹੋ ਜਿਹੀ ਸਥਿਤੀ 'ਚੋਂ ਵੀ ਲੰਘਦੀਆਂ ਨੇ। ਪੰਜਾਬ ਇਸ ਵੇਲੇ ਇੰਨੀ ਮਾੜੀ ਹਾਲਤ 'ਚ ਹੈ ਕਿ ਇਸ ਤੋਂ ਹਾਲਤ ਮਾੜੀ ਪੰਜਾਬ ਦੀ ਕੋਈ ਕਰ ਨਹੀਂ ਸਕਦਾ। ਇੱਕੋ ਹੀ ਹੁਣ ਗੱਲ ਹੋਣੀ ਹੈ ਕਿ ਇਸ ਤੋਂ ਬਾਅਦ ਹਾਲਤ ਸੁਧਰਨੀ ਹੈ। ਸੁਧਰਨੀ ਕਿਵੇਂ ਹੈ? ਜਿੰਨਾ ਚਿਰ ਲੋਕ ਪੋਲੀਟੀਕਲ ਚੇਂਜ ਲਿਆਉਣਗੇ, ਜਦੋਂ ਲੋਕ ਪੋਲੀਟੀਕਲ ਚੇਂਜ ਲੈ ਕੇ ਆਉਣਗੇ ਹਾਲਾਤ ਉਦੋਂ ਸੁਧਰਨਗੇ। ਕਾਂਗਰਸ ਨੇ ਹੁਣ ਐਡੇ ਐਡੇ ਵਾਅਦੇ ਕਰ ਲਏ, ਮੈਂ ਦਾਅਵੇ ਨਾਲ ਕਹਿ ਸਕਦਾ ਇੱਕ ਵਾਅਦਾ ਨਹੀਂ ਨਿਭਾਇਆ ਜਾਣਾ। 2 ਮਹੀਨੇ ਹੋ ਗਏ ਕਾਂਗਰਸ ਦੀ ਸਰਕਾਰ ਬਣੀ ਨੂੰ ਔਰ ਕੈਪਟਨ ਸਾਹਿਬ ਨੇ ਵਾਕਈ ਬਹੁਤ ਵੱਡੇ ਵਾਅਦੇ ਕੀਤੇ, ਕਿਸਾਨਾਂ ਦਾ ਕਰਜ਼ਾ ਮਾਫ਼ ਕਰਨ ਦੀ ਗੱਲ ਜਾਂ ਹਰੇਕ ਫੈਮਿਲੀ ਵਿੱਚ ਇੱਕ ਮੈਂਬਰ ਨੂੰ ਨੌਕਰੀ ਦੇਣ ਦੀ ਗੱਲ, ਲੱਗਦਾ ਕਿ ਪੂਰੀ ਹੋ ਰਹੀ ਔਰ ਸਰਕਾਰ ਕਰ ਪਾਏਗੀ ਜੋ ਉਹਨਾਂ ਨੇ ਵਾਅਦੇ ਕਰਕੇ ਸਰਕਾਰ ਬਣਾਈ ਹੈ? ਦੇਖੋ, ਪੰਜਾਬ ਦੀ ਸਥਿਤੀ ਉਹ ਹੋ ਗਈ ਹੈ ਕਿ ਪਹਿਲਾਂ ਕਿਸੇ ਕੁਐਕ ਤੋਂ ਦਾਰੂ ਲਈ ਦਵਾਈ, ਉੱਥੋਂ ਠੀਕ ਨਾ ਹੋਏ ਤਾਂ ਜ਼ਿਲ੍ਹੇ ਦੇ ਹਸਪਤਾਲ 'ਚ ਦਵਾਈ ਲਈ, ਉੱਥੋਂ ਠੀਕ ਨਾ ਹੋਏ ਤਾਂ ਬਠਿੰਡਾ ਜਲੰਧਰ ਲੁਧਿਆਣਾ ਦੇ ਹਸਪਤਾਲ 'ਚ ਦਵਾਈ ਲਈ, ਉੱਥੋਂ ਠੀਕ ਨਹੀਂ ਹੋਏ ਤਾਂ PGI 'ਚ ਆ ਗਏ। ਜਦੋਂ ਪੇਸ਼ੈਂਟ ਇੰਨੇ ਡਾਕਟਰਾਂ ਤੋਂ ਤੁਰ ਫਿਰ ਕੇ PGI 'ਚ ਆ ਜਾਂਦਾ ਹੈ ਉਦੋਂ ਉਹਦੇ ਮਰਨ ਦੇ ਚਾਂਸ 90% ਹੁੰਦੇ ਹੈ ਅਤੇ ਬਚਣ ਦੇ ਚਾਂਸ 10% ਹੁੰਦੇ ਹੈ। 10% ਚਾਂਸ ਵੀ ਉਹੀ ਡਾਕਟਰ ਲਿਆ ਪਾਉਂਦਾ ਹੈ ਜਿਹੜਾ ਡਾਕਟਰ ਆਊਟ ਆਫ ਦੀ ਬਾਕਸ ਸੋਚਦਾ ਹੈ, ਜਿਹੜਾ ਡਾਕਟਰ ਰਿਸਕ ਲੈਣ ਨੂੰ ਤਿਆਰ ਹੁੰਦਾ, ਅਤੇ ਜੇ ਕੋਈ ਟ੍ਰੈਡੀਸ਼ਨਲ ਡਾਕਟਰ ਹੋਵੇ ਤਾਂ 10% ਚਾਂਸ ਵੀ ਘੱਟ ਜਾਂਦੇ ਆ। ਪੰਜਾਬ ਦੀ ਸਥਿਤੀ ਇਸ ਵੇਲੇ ਇੰਨੀ ਨਾਜ਼ੁਕ ਹੈ ਕਿ ਆਮ ਸੋਚ ਰੱਖਣ ਵਾਲੇ ਸਿਆਸਤਦਾਨ ਇਹਨੂੰ ਇਸ ਸਥਿਤੀ 'ਚੋਂ ਨਹੀਂ ਕੱਢ ਸਕਦੇ। ਲੇਕਿਨ ਕੈਪਟਨ ਸਾਹਿਬ ਤਾਂ ਦਾਅਵਾ ਕਰ ਰਿਹਾ ਕਿ VIP ਕਲਚਰ ਖਤਮ ਕਰਤਾ, VIP ਕਲਚਰ ਤਾਂ ਛੋਟੀ ਜੀ ਗੱਲ ਹੈ, VIP ਕਲਚਰ ਕੇਬਲ ਮਾਫੀਆ ਖਤਮ ਕਰਾਂਗੇ, ਟ੍ਰਾਂਸਪੋਰਟ ਮਾਫੀਆ ਖਤਮ ਕਰਾਂਗੇ। ਦੇਖੋ, ਕੇਬਲ ਮਾਫੀਆ ਖਤਮ ਇਸ ਕਰਕੇ ਕਰਨਗੇ ਕਿ ਉਹਨਾਂ ਨੂੰ ਸ਼ੱਕ ਹੈ ਕਿ ਅਕਾਲੀਆਂ ਦਾ ਇਹਦੇ 'ਤੇ ਉਹ ਕਬਜ਼ਾ ਹੈਗਾ, ਵਰਨਾ ਕੇਬਲ ਮਾਫੀਆ ਦਾ ਕਿਸੇ ਨੂੰ ਕੀ ਫਰਕ ਪੈਂਦਾ? ਲੋਕ ਵੇਖੀ ਜਾਂਦੇ ਆ, ਕੇਬਲ ਵੇਖੀ ਜਾਣ, 350 ਰੁਪਇਆ ਲੈਂਦੇ ਆ, ਚਾਹੇ ਉਹ 350 ਰੁਪਇਆ ਜਗਦੀਪ ਲਵੇ, ਚਾਹੇ ਉਹ 350 ਰੁਪਇਆ ਫਾਸਟ ਵਾਲਾ ਗੁਰਦੀਪ ਲਵੇ, ਮੈਨੂੰ ਕੀ ਫਰਕ ਪੈਂਦਾ? ਮੈਂ ਤਾਂ 350 ਹੀ ਦੇਣਾ, ਸਕੈਂਡਲ ਕਿੱਥੇ ਹੈ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਮੇਰਾ ਤਾਂ 350 ਹੀ ਲੱਗਣਾ ਭਾਵੇਂ ਕਿਸੇ ਦਾ ਹੋਵੇ। ਸੋ ਇਹ ਗੱਲਾਂ ਤਾਂ ਸਿਰਫ ਲੋਕਾਂ ਦੀ ਸਮਝਾਉਣ ਵਾਸਤੇ ਹੈ।
ਦੂਜੀ ਗੱਲ ਜਿਹੜੀ ਹੈਗੀ ਆ ਕਿ ਉਹ ਕਹਿੰਦੇ ਨੇ ਕਿ ਅਸੀਂ ਵੀ ਆਈ ਪੀ ਕਲਚਰ ਖਤਮ ਕਰਤਾ, ਤੁਹਾਨੂੰ ਕਿਹਾ ਕਿਹਨੇ ਸੀ ਲਾਲ ਬੱਤੀਆਂ ਲਾਉਣ ਨੂੰ? ਤੁਸੀਂ ਦੱਸੋ, ਦੁਨੀਆ ਦੇ ਵਿੱਚ ਕੋਈ ਲਾਲ, ਇੱਕ ਪ੍ਰਧਾਨ ਮੰਤਰੀ ਹੈ ਉਹਦੇ ਨਾਲ 7 ਗੱਡੀਆਂ ਚੱਲਦੀਆਂ, ਉਹਦੇ ਮੂਹਰੇ ਪਾਇਲਟ, ਪਿੱਛੇ ਉਹਦੇ ਸਕਾਟ, ਸੜਕ ਬੰਦ ਹੋ ਜਾਂਦੀ ਹੈ ਅਤੇ ਫਿਰ ਲਾਲ ਬੱਤੀ ਲਾਉਣ ਦੀ ਉਹਨੂੰ ਕੀ ਲੋੜ ਹੈ? ਲੋਕਾਂ ਨੂੰ ਤਾਂ ਉਹੀ ਪਤਾ ਵੀ ਆ ਪ੍ਰਧਾਨ ਮੰਤਰੀ ਲੰਘ ਗਿਆ, ਘੰਟਾ ਪਹਿਲਾਂ ਪਤਾ ਲੱਗ ਜਾਂਦਾ ਸੜਕ ਬੰਦ ਹੋ ਜਾਂਦੀ ਹੈ ਅਤੇ ਕੀ ਦੱਸਣਾ ਚਾਹੁੰਦੇ ਹੋ ਤੁਸੀਂ ਲਾਲ ਬੱਤੀ ਲਾ ਕੇ? ਟੈਰੋਰਿਸਟ ਨੂੰ ਦੱਸਣਾ ਚਾਹੁੰਦੇ ਹੋ ਪ੍ਰਧਾਨ ਮੰਤਰੀ ਇਸ ਗੱਡੀ 'ਚ ਬੈਠਾ? ਉਹ ਤਾਂ ਉਲਟਾ ਖਤਰੇ ਦੀ ਘੰਟੀ ਹੈ ਵੀ ਲਾਲ ਬੱਤੀ। ਸੋ ਇਹ ਲਾਲ ਬੱਤੀਆਂ ਲਾਉਣ ਨੂੰ ਕਿਹਨੇ ਕਿਹਾ ਸੀ? ਮੈਂ ਤਾਂ ਕਦੇ ਨਾ ਤਾਂ ਇੰਗਲੈਂਡ 'ਚ ਕੋਈ ਵੇਖਿਆ ਮੈਂ ਮੰਤਰੀ ਲਾਲ ਬੱਤੀ ਲਾਉਂਦਾ, ਨਾ MLA ਨਾ MP ਲਾਉਂਦਾ, ਨਾ ਮੈਂ ਕਦੇ ਕੋਈ ਅਮਰੀਕਾ 'ਚ ਵੇਖਿਆ ਵੀ ਕੋਈ ਸੈਨੇਟਰ ਜਾਂ ਕੋਈ ਕਾਂਗਰਸਮੈਨ ਲਾਲ ਬੱਤੀ ਲਾ ਕੇ ਤੁਰਿਆ ਫਿਰਦਾ ਹੋਵੇ। ਇਹ ਤਾਂ ਅਡੰਬਰ ਇਹਨਾਂ ਦਾ ਰਚਾਇਆ ਸੀ ਔਰ ਇਸ ਅਡੰਬਰ ਦਾ ਕੋਈ ਫਾਇਦਾ ਨਹੀਂ ਹੋਣਾ ਲੋਕਾਂ ਨੂੰ। ਤੁਸੀਂ ਲਾਲ ਬੱਤੀ, ਮੈਂ ਕਹਿੰਦਾ ਇੱਕ ਅੱਗੇ ਪਿੱਛੇ ਦੋ ਲਾ ਕੇ ਤੁਰੇ ਫਿਰੋ ਮੰਤਰੀ, ਸਾਨੂੰ ਕੀ ਫਰਕ ਪੈਂਦਾ? ਸਾਡੇ ਜਵਾਕਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਸਾਡੇ ਕਿਸਾਨਾਂ ਦੀ ਜਿਹੜੀ ਕੀਮਤ ਮਿਲਣੀ ਚਾਹੀਦੀ ਹੈ, ਸਾਡਾ ਕਿਸਾਨ ਖੁਸ਼ਹਾਲ ਹੋਣਾ ਚਾਹੀਦੀ ਹੈ, ਸਾਡਾ ਸਿਹਤ ਸੇਵਾਵਾਂ ਠੀਕ ਹੋਣੀ ਚਾਹੀਦੀਆਂ, ਸਾਡੇ ਖੇਤਾਂ ਨੂੰ ਪਾਣੀ ਲੱਗਣਾ ਚਾਹੀਦਾ, ਸਾਡੇ 24 ਘੰਟੇ ਬਿਜਲੀ ਹੋਣੀ ਚਾਹੀਦੀ ਹੈ, ਸਾਡੇ ਜਿਹੜੇ ਆ ਉਹ ਇੱਥੇ ਕਾਰਖਾਨੇ ਹੋਣੇ ਚਾਹੀਦੇ ਆ। ਇਹਨਾਂ ਗੱਲਾਂ ਦਾ ਸਾਨੂੰ ਫਰਕ ਪੈਂਦਾ? ਮੈਂ ਕਹਿੰਦਾ ਮੰਤਰੀ ਭਾਵੇਂ ਆਪਦੇ ਕਾਰ ਦੀ ਛਾਤੀ ਲਾਲ ਕਰਾ ਕੇ ਤੁਰਨ, ਫਿਰ ਮੈਨੂੰ ਕੀ ਫਰਕ ਪੈਂਦਾ? ਆਪਣਾ ਪੰਜਾਬ ਪਾਰਟੀ ਜਿਹੜੀ ਹੈ ਉਹਨੂੰ ਉਮੀਦ ਮੁਤਾਬਿਕ ਸ਼ੁਰੂਆਤ ਨਹੀਂ ਹੋਈ, ਹੁਣ ਪਾਰਟੀ ਅਗਲੇ 5 ਸਾਲ ਕਿਵੇਂ ਵਿਚਰੇਗੀ ਔਰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦਾ ਵਿਕਲਪ ਤੁਸੀਂ ਬਣ ਪਾਓਗੇ ਪੰਜਾਬ ਨੂੰ, ਔਰ ਜੋ ਬਹੁਤ ਜ਼ਿਆਦਾ ਉਮੀਦ ਸੀ ਪੰਜਾਬੀਆਂ ਨੂੰ ਇਸ ਪਾਰਟੀ ਤੋਂ, ਉਹ ਕਿਤੇ ਨਾ ਕਿਤੇ ਉਮੀਦ ਤੁਸੀਂ ਪੂਰੀ ਕਰੋਗੇ? ਜਦੋਂ ਮੈਂ ਪਹਿਲੇ ਦਿਨ 29 ਜੁਲਾਈ ਨੂੰ ਕਿਹਾ ਸੀ ਕਿ ਆਮ ਆਦਮੀ ਪਾਰਟੀ ਦਾ ਪਟਾਕਾ ਹੁਣ ਪੈਣ ਵਾਲਾ ਹੈ, ਲੋਕਾਂ ਨੇ ਇਤਬਾਰ ਨਹੀਂ ਕੀਤਾ, ਜਦੋਂ ਮੈਂ ਕਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਲੋਕ ਕਰਪਟ ਹੈ, ਲੋਕਾਂ ਨੇ ਇਤਬਾਰ ਨਹੀਂ ਕੀਤਾ, ਜਦੋਂ ਮੈਂ ਕਿਹਾ ਸੀ ਇਹ ਝੂਠੇ ਅਤੇ ਫਰੇਬੀ ਹੈ, ਲੋਕਾਂ ਨੇ ਇਤਬਾਰ ਨਹੀਂ ਕੀਤਾ, ਹੁਣ ਲੋਕ ਸਾਰੇ ਕਹਿੰਦੇ ਕਿ ਕਿੰਗਰਾ ਠੀਕ ਕਹਿੰਦਾ ਸੀ, ਅੱਜ ਫਿਰ ਕਿੰਗਰਾ ਕਹਿਣ ਲੱਗਿਆ। ਫੂਲਕਾ ਅਤੇ ਭਗਵੰਤ ਮਾਨ ਇਸ ਆਮ ਆਦਮੀ ਪਾਰਟੀ ਦੀ ਰਹਿੰਦੀ ਖੁੰਦੀ ਬੇੜੀ ਵੀ ਡੋਬ ਕੇ ਸਾਹ ਲੈਣਗੇ ਦੋਵੇਂ ਜਿਹੜੇ, ਇਹ ਬਿਲਕੁਲ ਡੋਬ ਕੇ ਸਾਹ ਲੈਣਗੇ, ਕਿਉਂਕਿ ਉਹਨਾਂ ਨੂੰ ਬਿਲਕੁਲ ਇਸ ਗੱਲ ਨਾਲ ਕੋਈ ਸਰੋਕਾਰ ਨਹੀਂ ਹੈ ਕਿ ਪੰਜਾਬ ਕਿੱਥੇ ਜਾਂਦਾ ਹੈ, ਕੀ ਕਰੀ ਜਾਂਦਾ ਹੈ। ਉਹ ਤਾਂ ਆਪਦਾ ਡਗਰੂ ਵਜਾਉਣ ਵਾਲੇ, ਡੁਮਰੂ ਵਜਾਉਣ ਵਾਲੇ ਬੰਦੇ ਹੈ, ਨਾ ਉਹਨਾਂ 'ਚੋਂ ਉਹ ਸੀ ਜਿਹੜਾ ਬੰਦਾ 32 ਸਾਲ ਸਿੱਖਾਂ ਦੇ ਕੇਸ ਨਹੀਂ ਜਿੱਤ ਸਕਿਆ, 32-33 ਸਾਲ 36 ਸਾਲ ਲੜਦਾ ਰਿਹਾ, ਉਹਨੇ ਕੀ ਗੱਲਾਂ ਕਰਨੀਆਂ ਹੈਗੀਆਂ, ਉਹਨੂੰ ਪ੍ਰਧਾਨ ਬਣਾਤਾ। ਜਿਸ ਬੰਦੇ ਨੇ ਜ਼ਹਿਰ ਦਾ ਟੀਕਾ ਲਾਇਆ ਉਸੇ ਨੂੰ ਕਹਿਤਾ ਵੀ ਤੂੰ ਆ ਕੇ ਇਲਾਜ ਕਰ ਮਰੀਜ਼ ਦਾ। ਹੁਣ ਜਿਹੜੇ ਬੰਦੇ ਆਮ ਆਦਮੀ ਪਾਰਟੀ ਦੀ ਬੇੜੀ ਡੋਬਣ ਲਈ ਜ਼ਿੰਮੇਵਾਰ ਹੈ, ਭਗਵੰਤ ਮਾਨ ਅਤੇ ਫੂਲਕਾ, ਤੁਸੀਂ ਇਹਨਾਂ ਦੋਹਾਂ ਬੰਦਿਆਂ ਨੂੰ ਇੱਥੇ ਫਿਰ ਸਰਪ੍ਰਸਤ ਕਰਾਤਾ, ਉਹਦਾ ਬਣਾਤਾ। ਮੈਨੂੰ ਤਾਂ ਅਮਨ ਅਰੋੜੇ ਦੀ ਪੋਜੀਸ਼ਨ 'ਤੇ ਤਰਸ ਆਉਂਦਾ, ਹੀ ਬਿਲੋਂਗਸ ਟੂ ਅ ਪੋਲੀਟੀਕਲ ਫੈਮਿਲੀ, ਸਨ ਆਫ ਅ ਨਾਈਸ ਪੋਲੀਟੀਕਲ ਪਰਸਨ, ਬਟ ਐਟ ਦੀ ਸੇਮ ਟਾਈਮ ਹੀ ਹੈਜ਼ ਬੀਨ ਗਿਵਨ ਅ ਟਾਸਕ ਐਟ ਅ ਟਾਈਮ ਵੈਨ ਦੀ ਬੋਟ ਇਜ਼ ਆਲਰੇਡੀ ਗੋਇੰਗ ਟੂ ਕੈਪਸਾਈਜ਼, ਸੋ ਦੇਰ ਇਜ਼ ਨੋ ਫਨ, ਹੀ ਵਿਲ ਨੋਟ ਬੀ ਏਬਲ ਟੂ ਡੂ ਐਨੀਥਿੰਗ। ਹੁਣ ਸੁੱਚਾ ਸਿੰਘ ਛੋਟੇ ਪਰ ਵਾਪਸ ਆ ਜਾਏਗਾ, ਉਹ ਵਾਪਸ ਆ ਜਾਏਗਾ ਭਗਵੰਤ ਮਾਨ ਦੀ ਹਕੂਮਤ ਦੇ ਥੱਲੇ, ਭਗਵੰਤ ਮਾਨ ਦੀ ਪ੍ਰਧਾਨਗੀ ਥੱਲੇ, ਹਰਦੀਪ ਸਿੰਘ ਕਿੰਗਰਾ ਵਾਪਸ ਆ ਜਾਏਗਾ। ਹਾਂ, ਇੱਕ ਮਸਖਰੇ ਦਾ ਸ਼ੋਅ ਸੁਣਨ ਜਾ ਸਕਦਾ ਹੱਸਣ ਵਾਸਤੇ, ਪਰ ਜੇ ਕੋਈ ਕਹੇ ਮੈਂ ਮਸਖਰੇ ਤੋਂ ਕੋਈ ਸਿਆਸਤ ਸਿੱਖਣੀ ਹੈ, I am sorry, ਆਈ ਨੋ ਮੱਚ ਬੈਟਰ ਦੈਨ ਦੈਟ ਗਾਏ। ਕੀ ਦੇਰ ਇਜ਼ ਨੋ ਕੁਐਸਚਨ ਫਾਰ ਅਸ ਟੂ ਗੋ ਬੈਕ। ਕੀ ਮੈਸੇਜ ਦੇਣਾ ਚਾਹੋਗੇ ਪੰਜਾਬੀਆਂ ਨੂੰ ਕਿ ਕੋਈ ਜਿਹੜੀ ਉਹਨਾਂ ਨੂੰ ਆਸ ਹੈ ਤੁਹਾਡੀ ਪਾਰਟੀ ਜਾਂ ਕੋਈ ਹੋਰ ਕੋਈ ਵਿਕਲਪ ਬਣੇਗਾ ਅੱਗੇ ਆ ਕੇ, ਕੀ ਕਹਿਣਾ ਚਾਹੋਗੇ ਪੰਜਾਬੀਆਂ ਨੂੰ? ਪੰਜਾਬੀਆਂ ਨੂੰ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਵੇਖੋ ਵੀਰੋ, ਕਦੇ ਵੀ ਆਸ ਨਹੀਂ ਛੱਡੀ ਦੀ ਹੁੰਦੀ। ਆਪਾਂ ਇੱਕ ਤਬਦੀਲੀ ਵਾਸਤੇ ਤੁਰੇ ਸੀ, ਬਹੁਤ ਨੇੜੇ ਆ ਕੇ ਤੁਹਾਨੂੰ ਅਹਿਸਾਸ ਹੋ ਗਿਆ ਕਿ ਤਬਦੀਲੀ ਨਹੀਂ ਆ ਸਕਦੀ ਜਿਹੜੀ ਵਾਸਤੇ ਤੁਰੇ ਸੀ। ਤੁਸੀਂ ਇੱਕਦਮ ਆਪਦਾ ਕਾਂਟਾ ਬਦਲ ਲਿਆ, ਰੇਲ ਗੱਡੀ ਵਾਂਗੂ ਕਾਂਗਰਸ ਵੱਲ ਤੁਰ ਪਏ, ਕੋਈ ਮਾੜੀ ਗੱਲ ਨਹੀਂ ਕੀਤੀ, ਚੰਗੀ ਕੀਤੀ ਹੈ। ਲੇਕਿਨ ਤੁਸੀਂ ਇਹ ਆਸ ਨਾ ਛੱਡੋ, ਜੇ ਕਾਂਗਰਸ, ਅਕਾਲੀ ਦਲ, BJP ਸਾਰੇ ਫੇਲ ਹੁੰਦੇ ਹੈ ਤਾਂ ਇੱਕ ਆਸ ਫਿਰ ਉੱਠ ਸਕਦੀ ਹੈ, ਕਿਉਂਕਿ ਆਸ ਨੂੰ ਜਗਾਉਣ ਵਾਲੇ ਪੰਜਾਬੀ ਸੀ, ਆਸ ਨੂੰ ਜਗਾਉਣ ਵਾਲਾ ਕੇਜਰੀਵਾਲ ਨਹੀਂ ਸੀ। ਜੇ ਕੇਜਰੀਵਾਲ ਆਸ ਨੂੰ ਜਗਾਉਣ ਵਾਲਾ ਹੁੰਦਾ ਤਾਂ ਕੇਜਰੀਵਾਲ ਤਾਂ ਅੱਜ ਵੀ ਜਿਉਂਦਾ, ਅੱਜ ਵੀ ਬੈਠਾ, ਅੱਜ ਵੀ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ। ਪੰਜਾਬ ਦੇ ਲੋਕਾਂ ਨੇ ਆਸ ਛੱਡ ਦਿੱਤੀ, ਪੰਜਾਬ ਦੇ ਲੋਕ ਜਿਹੜੇ ਹੈ ਉਹਨਾਂ ਨੇ ਆਪਦੀ ਆਸਾ ਜਿਹੜੀ ਆ ਕੇਜਰੀਵਾਲ ਨੂੰ ਤੋੜ ਕੇ ਕਾਂਗਰਸ ਦੇ ਨਾਲ ਲਾਤੀ ਔਰ ਬਹੁਤ ਵੱਡਾ ਮੈਂਡੇਟ ਕਾਂਗਰਸ ਨੂੰ ਦਿੱਤਾ। ਇਸੇ ਕਰਕੇ ਪੰਜਾਬ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਇੱਕੋ ਗੱਲ ਸੋਚਣੀ ਚਾਹੀਦੀ ਹੈ ਕਿ ਵੀਰੋ, ਬਹੁਤ ਸਮਾਂ ਹੈ ਤੁਹਾਡੇ ਕੋਲ, ਤੁਸੀਂ ਸੋਚੋ ਇਹ ਕਿਹੜਾ ਕੋਈ ਕੁੰਭ ਦਾ ਮੇਲਾ 12 ਸਾਲ ਬਾਅਦ ਆਉਣਾ, ਇਹ ਤਾਂ 5 ਸਾਲਾਂ ਬਾਅਦ ਫਿਰ ਆ ਜਾਣਾ। ਤੁਸੀਂ ਉਦੋਂ ਲੋਕ ਬਦਲ ਲੱਭ ਵੀ ਲੈਣਗੇ, ਨਵੀਂ ਸੋਚ ਵੀ ਉੱਭਰ ਆਏਗੀ, ਨਵੀਂ ਪਾਰਟੀ ਵੀ ਉੱਭਰ ਆਏਗੀ, ਲੋਕ ਉਹਦੇ ਨਾਲ ਜੁੜ ਵੀ ਜਾਣਗੇ, ਕਿਉਂਕਿ ਜਿੱਥੇ ਵੀ ਚੰਗੇ ਅਤੇ ਇਮਾਨਦਾਰ ਬੰਦੇ ਜੁੜਨਗੇ ਉੱਥੇ ਜਿਹੜੇ ਹੈ ਲੋਕ ਇਕੱਠੇ ਹੋ ਜਾਣਗੇ। ਜਦੋਂ ਇਮਾਨਦਾਰ ਲੋਕ ਅਤੇ ਚੰਗੇ ਬੰਦੇ ਚੰਗਿਆਈ ਛੱਡ ਦੇਣਗੇ ਅਤੇ ਇਮਾਨਦਾਰੀ ਛੱਡ ਦੇਣਗੇ, ਲੋਕ ਉੱਥੋਂ ਟੁੱਟ ਕੇ ਕਿਸੇ ਹੋਰ ਪਾਸੇ ਤੁਰ ਜਾਣਗੇ, ਜੋ ਕਿ ਐਗਜੈਕਟਲੀ ਆਮ ਆਦਮੀ ਪਾਰਟੀ ਨਾਲ ਹੋਇਆ। ਤਾਂ ਲੋਕਾਂ ਨੇ, ਮੈਂ ਇੱਕੋ ਹੀ ਬੇਨਤੀ ਕਰਦਾ ਕਿ ਆਸ ਨਾ ਛੱਡਣ, ਆਸ ਰੱਖਣ ਅਤੇ ਉਸੇ ਆਸ ਦੇ ਉੱਤੇ ਤੁਰੇ ਰਹਿਣ। ਅਤੇ 2022 ਦੇ ਵਿੱਚ ਫੇਰ ਆ ਗਿਆ, ਉਦੋਂ ਪਹਿਲਾਂ 2019 'ਚ ਆ ਗਿਆ, ਇੱਕ ਐਸਾ ਬਦਲ ਪੰਜਾਬ ਦੇ ਵਿੱਚ ਲਿਆਓ ਜਿਹਦੇ ਵਿੱਚ ਤੁਸੀਂ ਬੰਦਿਆਂ ਨੂੰ ਜਾਣਦੇ ਹੋ। ਚੰਗੇ ਬੰਦੇ ਭਾਵੇਂ ਅਕਾਲੀ ਦਲ 'ਚ ਹੋਣ, ਭਾਵੇਂ ਕਾਂਗਰਸ 'ਚ ਹੋਣ, ਭਾਵੇਂ ਆਮ ਆਦਮੀ ਪਾਰਟੀ 'ਚ ਹੋਣ ਅਤੇ ਭਾਵੇਂ BJP 'ਚ ਹੋਣ, ਉਹ ਚੰਗੇ ਹੀ ਰਹਿਣਗੇ।
ਕਿ ਇਹ ਨਹੀਂ ਜਿਹੜੇ ਇੱਥੇ ਗਧੇ ਉਹ ਬਰਮਾ ਵੀ ਗਧੇ ਅਤੇ ਜਿਹੜੇ ਇੱਥੇ ਘੋੜੇ ਉਹ ਬਰਮਾ ਵੀ ਘੋੜੇ। ਸੋ ਘੋੜਿਆਂ ਦੇ ਪਛਾਣ ਕਰਨ, ਉਹ ਕਿਤੇ ਵੀ ਹੋਣ, ਕਿਤੇ ਇਕੱਠੇ ਹੋ ਜਾਣ, ਉਹਨਾਂ ਨਾਲ ਆਪਦਾ ਗੱਠਜੋੜ ਕਰਨ। ਅਤੇ ਪੰਜਾਬ ਦੇ ਲੋਕ ਲਿਆਉਂਦੇ ਨੇ ਤਬਦੀਲੀ, ਜੇ ਕੇਜਰੀਵਾਲ ਅਤੇ ਉਹਦੇ ਮਸਖਰਿਆਂ ਨੇ ਤਬਦੀਲੀ ਲਿਆਉਣੀ ਹੁੰਦੀ ਫਿਰ ਤਾਂ ਲੈ ਹੀ ਆਉਂਦੇ ਉਹ। ਇਹ ਤਾਂ ਪੰਜਾਬ ਦੇ ਲੋਕਾਂ ਨੇ ਲਿਆਉਣੀ ਸੀ, ਉਹਨਾਂ ਨੇ ਐਤਕੀ ਨਹੀਂ ਚਾਹਿਆ। ਹੋ ਸਕਦਾ 2019 'ਚੋਂ ਲੋਕ ਚਾਹੁਣ, ਹੋ ਸਕਦਾ 2022 'ਚ ਲੋਕ ਉਦੋਂ ਵੀ ਵੱਧ ਚਾਹੁਣ ਅਤੇ ਲਿਆ ਕੇ ਕਿਸੇ ਹੋਰ ਬੰਦੇ ਨੂੰ ਖੜ੍ਹਾ ਕਰ ਦੇਣ, ਜਿਹੜਾ ਕਿਤੋਂ ਹੋਰ ਹੀ ਉਤਰਿਆ ਹੋਵੇ, ਕੋਈ ਪਤਾ ਨਹੀਂ ਲੱਗੇ ਵੀ ਇਹ ਵੀ ਬੰਦਾ ਸੀਗਾ ਐਗਜ਼ਿਸਟ ਕਰਦਾ, ਇਮਾਨਦਾਰ ਹੋਵੇ, ਮਿਹਨਤੀ ਹੋਵੇ, ਪੰਜਾਬ ਵਾਸਤੇ ਕੰਮ ਕਰਨ ਦੇ ਜਿਹੜਾ ਉਹ ਇੱਛੁਕ ਹੋਵੇ। ਪੰਜਾਬੀਜ਼ ਕੈਨ ਡੂ ਇਟ ਐਂਡ ਦੇ ਕੈਨ ਡੂ ਵੰਡਰਸ। ਥੈਂਕ ਯੂ, ਥੈਂਕ ਯੂ ਵੈਰੀ ਮੱਚ। ਜਿਵੇਂ ਹਰ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ, ਖਾਸ ਕਰ ਜੋ ਕਾਲੀ ਰਾਤ ਹੁੰਦੀ ਹੈ ਉਸ ਤੋਂ ਬਾਅਦ ਦਿਨ ਵੀ ਉਨਾ ਵਧੀਆ ਚੜ੍ਹਦਾ ਹੈ, ਉਸੇ ਤਰ੍ਹਾਂ ਆਪਣਾ ਪੰਜਾਬ ਪਾਰਟੀ ਤੋਂ ਉਮੀਦ ਕਰਦੇ ਹਾਂ ਕਿ ਜਿਸ ਉਦੇਸ਼ ਨਾਲ ਉਹ ਪਾਰਟੀ ਬਣੀ ਸੀ ਉਹ ਕਿਤੇ ਨਾ ਕਿਤੇ ਪੂਰਾ ਹੋਏਗਾ। ਔਰ ਹਰਦੀਪ ਸਿੰਘ ਕਿੰਗਣਾ ਦਾ ਇਹੀ ਕਹਿਣਾ ਕਿ ਸਾਨੂੰ ਆਸ ਨਹੀਂ ਛੱਡਣੀ ਚਾਹੀਦੀ, ਔਰ ਆਉਣ ਵਾਲੇ 2 ਜਾਂ 3 ਸਾਲ ਬਾਅਦ ਬਹੁਤ ਸਾਰੀਆਂ ਚੋਣਾਂ ਹੋਣੀਆਂ ਨੇ, ਔਰ ਉਹ ਉਮੀਦ ਕਰਦੇ ਆ ਕਿ ਪੰਜਾਬ ਜਿਹੜਾ ਉਹ ਜਾਗੇਗਾ, ਜ਼ਰੂਰ ਜਾਗੇਗਾ, ਔਰ ਇੱਕ ਪੰਜਾਬ ਜੋ ਜਿਸਦੀ ਕਲਪਨਾ ਕੀਤੀ ਸੀ ਇਹਨਾਂ ਨੇ ਉਸ ਦਾ ਸੁਪਨਾ ਜਿਹੜਾ ਹੈ ਉਹ ਜ਼ਰੂਰ ਪੂਰਾ ਹੋਏਗਾ।